हम दर्द टीवी देख रहे सारे दर्शकों का स्वागत है। मैं अमन मोहन मोहजाल लैके हाजिर हाँ प्रोग्राम हैलो पंजाब। सो हैलो पंजाब दे विच गल होवेगी किसानी अंदोलन की। तुसी भी अपनी राय साढ़े नाल सांझी कर सकते हो, भावें तुसी भारत विच बैठे हो या विदेशों विच किसी भी धरती उत्ते बैठे हो, किसानी अंदोलन किस नज़रे नाल देखते हो ते जिस तरीके नाल इस अंदोलन नूं हुण लैके घेराबंदी की हुई पुलिस ने सरहदां दे उत्ते, ते उस बारे तुहाडी की राय हैगी है, किसान आगुआं नूं अगले की फैसले लेने चाहिए ने, ते खास खबरां भी तुहानूं दस देना। उस तो पहला जिहड़ियां हुण तक दीआं वड्डीआं खबरां आ रहीआं ने किसानी अंदोलन नूं लैके, राकेश टिकैत की हमायत दे विच गाजीपुर बार्डर दे उत्ते पुज्जी है रुपिंदर हांडा, उत्थे उह भुब्बा मार के रोए ने। इस तों इलावा सोनीपत पलवल ते झज्जर दे इलावा 14 ज़िलिआं दे विच इंटरनैट सेवावां कल 5 बजे तक बंद कर दित्तीआं गईआं ने। सिमरजीत सिंह बैंस का बयान सामने आया, किसान अंदोलन नूं फेल करने लई मोदी सरकार कर रही है सियासत। इस तों इलावा सिंघू बार्डर ते टिकरी बार्डर दे उत्ते हालात तनावपूर्ण होए ने, सिंघू उत्ते पत्थरबाजी ते झड़पां होईआं ने। दिल्ली दे हरियाणा नाल लगदे सिंघू ते टिकरी अते उत्तर प्रदेश नाल लगदे गाजीपुर बार्डर दे उत्ते खेती कानूनां दे खिलाफ चल रहे संघर्ष काफ़ी तनावपूर्ण हो गए ने। सिंघू बार्डर दे उत्ते स्थानक होण दा दावा करन वाले लोकां ने धरना चुकन लई नारेबाजी की। भारी पुलिस फोर्स के बावजूद ये लोग किसानों के कुछ टेंटा तक पुज गए और उन्हें पत्थरबाजी शुरू कर दी। इस मौके पुलिस ने इल्जाम लाया है कि कुछ किसानों ने उन्हें उत्ते हमला किया है, पर कुछ किसानों का कहना है कि ये जो लोग ने एजेंसियों के बंदे से शरारती अंसर ने, स्थानक वासी नहीं। सिंघू बार्डर के उत्ते अज कुछ लोग आ गए जो अपने आप को स्थानक वसनीक दस रहे सन, पुलिस तो मांग कर रहे सन कि धरने वाली थान खाली करवाई जाए। उन्होंने मुजाहराकारियों उपर पथराव भी किया, जिहड़े औरतों के नाल टेंट लगे हुए थे किसान औरतों के उन्होंने उत्ते भी पथराव किया, टेंटा नुकसान पहुँचाने की कोशिश भी की। पुलिस के वलों अथरू गैस की वरतों भी की गई, स्थिति तनावपूर्ण बनी हुई है। इत्थे पिछले 2 दिनों तो सुरक्षा के वाधा देखा जा रहा है। इस तों इलावा टिकरी विच हालात तनावपूर्ण बने हुए ने, इत्थे भी स्थानक होने का दावा करने वाले लोग तिरंगे झंडे फड़ के किसानों तो धरना खाली करवाने की मांग करते हुए आए। टिकरी के मैट्रो स्टेशन के उत्ते पुजे, इत्थे कुछ मीटर की दूरी उत्ते किसानों की पहली स्टेज लगी हुई है। इस तों इलावा गाजीपुर बार्डर की गल करिए, गाजीपुर बार्डर के उत्ते हालात भावें कल नालों कुछ बेहतर हैं, पर किसान आगू राकेश टिकैत ते उन्हां नूं गिरफ्तार करने की कोशिश समय की भावुक अपील तो बाद हज़ारां किसान मुड़ के गाजीपुर बार्डर के उत्ते आ गए ने। उधर राहुल गांधी जो कांग्रेस के प्रधान रह चुके हैं, उन्हां दा भी वड्डा बयान सामने आया। राहुल गांधी ने कहा है कि सरकार किसानों नाल गलबात करे। कांग्रेसी आगू राहुल गांधी ने देश के नौजवानों नूं संबोधन करदिआं कहा है कि किसान अंदोलन क्यों कर रहे हैं, इसलिए तीनों खेती कानूनों नूं समझण दी लोड़ है। उन्हां कहा है पहला कानून मंडी सिस्टम नूं खत्म करेगा, दूजा कानून जिस नाल भारत के सब तो वड्डे 3-4 सनअतकार जिन्हां भी अनाज है स्टोर करना चाहते हैं वो कर सकते हैं, जे इजाजत दी गई तो किसान कीमत मोल भाव नहीं कर सकेगा। तीजे कानून तहत किसान अपनी मुश्किल नूं कोर्ट तक नहीं लैके जा सकता। राहुल गांधी ने अगे कहा है कि किसान दिल्ली के बाहर हैं तो सरकार गल कर थान कुट रही है, धमका रही है, NIA की गल कर रही है। सरकार नूं तिन्ने कानून रद्द करने चाहिए ने। बार्डर के उत्ते सरकार जो अज किसानों नूं मार रही है वो गलत कर रही है। सरकार नूं किसानों नाल गलबात करन दी लोड़ है। सरकार नूं ये नहीं समझना चाहिए कि किसान घर चले जाएंगे। राहुल गांधी का कहना है कि उन्होंने लगता है कि हालात तनावपूर्ण हो सकते हैं, पर सानू हल करन दी लोड़ है। राहुल ने होर भी तिखे वार किए, उन्होंने कहा है कि 50 किसानों नूं लाल किले अंदर किसने जान दिता, कि गृह मंत्रालय का काम नहीं है कि उन्होंने रोकया जाता। PM 4-5 लोगों लिए काम कर रहा है, उन्हां लई GST ल्यांदी, नोटबंदी की। मैं किसानों नूं कहना चाहुंदा हाँ कि एक इंच भी पिछे ना हटो, असी तुहाडे नाल खड़े हाँ, तुहाडे भविख की गल है, असी पूरी गल करांगे। इस तों इलावा उन्होंने कहा कि PM ये ना समझन कि अंदोलन इत्थे रुकेगा, सिर्फ देश का किसान गुस्से नहीं है, हिंदुस्तान दे विच भारत दे जिहड़े लोग ने होर भी बहुत सारे नाराज़ ने सरकार तो, किसानों नाल गल करो नहीं तो देश का नुकसान होगा, राहुल गांधी का कहना है। खबर है कि सिंघू बार्डर के उत्ते पुलिस अफसर ने मुजाहराकारियों यह कह रहे हैं कि वह अपने लीडर कह दें कि थान खाली कर दें, पर किसानों का कहना है कि असी उदों तक वापस नहीं जावांगे जब तक तिन्ने कानून जिहड़े हैगे ने वो रद्द नहीं हो जाते। मौके उपर मौजूद एक बुजुर्ग किसान ने दस्सिया है कि पुलिस ने पथराव करन वालियां नूं रोकन की कोशिश नहीं की। बुजुर्ग ने कहा है कि लोग केंद्र सरकार अते BJP दे भेजे हुए हैं। जदों पत्रकारों ने पुलिस अफसर नूं पुछा कि इन्नी सुरक्षा के बावजूद पत्थर किवें चले, तो उन्होंने कहा कि वह पता कर रहे हैं।
ਜਦੋਂ ਪੱਤਰਕਾਰਾਂ ਨੇ ਇਹ ਪੁੱਛਿਆ ਕਿ ਇੰਨੀ ਸੁਰੱਖਿਆ ਦੇ ਬਾਵਜੂਦ ਪ੍ਰਦਰਸ਼ਨਕਾਰੀ ਇੱਥੇ ਤੱਕ ਕਿਵੇਂ ਪੁੱਜ ਗਏ, ਜਦੋਂ ਕਿ ਤੁਸੀਂ ਪੱਤਰਕਾਰਾਂ ਅਤੇ ਹੋਰ ਜਿਹੜੇ ਬੰਦੇ ਨੇ ਉਹਨਾਂ ਦੀ ਗੱਡੀ ਦਾ 1 ਕਿਲੋਮੀਟਰ ਪਿੱਛੇ ਖੜੀ ਕਰ ਦਿੰਦੇ ਹੋ, ਫਿਰ ਇਹ 150 ਬੰਦਾ ਅੰਦਰ ਐਂਟਰ ਕਿਵੇਂ ਕਰ ਗਿਆ? ਤਾਂ ਇਸ ਦਾ ਵੀ ਜਵਾਬ ਪੁਲਿਸ ਦੇ ਕੋਲ ਨਹੀਂ ਸੀ। ਇੱਕ ਪੁਲਿਸ ਮੁਲਾਜ਼ਮ ਨੇ ਇਹ ਦੱਸਿਆ ਹੈ ਕਿ ਅਲੀਪੁਰ SHO ਉੱਪਰ ਕਿਰਪਾਨ ਦੇ ਨਾਲ ਹਮਲਾ ਹੋਇਆ, ਹਮਲਾਵਰ ਨੂੰ ਪੁਲਿਸ ਨੇ ਫੜ ਕੇ ਕੁੱਟਿਆ ਤੇ ਫਿਰ ਉਸ ਨੂੰ ਨਾਲ ਲੈ ਗਏ। ਕਿਸਾਨ ਆਗੂਆਂ ਨੇ ਪੁਲਿਸ ਉੱਤੇ ਪਥਰਾਬਾਜ਼ੀ ਕਰਨ ਵਾਲਿਆਂ ਦਾ ਸਾਥ ਦੇਣ ਦਾ ਇਲਜ਼ਾਮ ਲਾਇਆ। ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲ ਨੇ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਸੰਬੋਧਨ ਕਰਦਿਆਂ ਕਿਹਾ ਹੈ ਕਿ ਕੇਂਦਰ ਸਰਕਾਰ, ਭਾਜਪਾ ਅਤੇ ਇਸ ਨਾਲ ਜੁੜੇ ਸੰਗਠਨ ਕਿਸਾਨਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਕਿਹਾ ਹੈ ਕਿ ਪੁਲਿਸ ਸ਼ਾਂਤਮਈ ਕਿਸਾਨਾਂ ਉੱਤੇ ਤਾਕਤ ਨਹੀਂ ਵਰਤ ਸਕਦੀ, ਇਸ ਲਈ ਕਿਸਾਨਾਂ ਨੂੰ ਭੜਕਾ ਕੇ ਉਹਨਾਂ ਉੱਤੇ ਹਿੰਸਾ ਕਰਨ ਦੀ ਸਾਜਿਸ਼ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਕੀਤੀ ਜਾ ਰਹੀ ਹੈ। ਉਧਰ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਪਾਰਟੀ ਵਰਕਰਾਂ ਨੂੰ ਸੱਦਾ ਦਿੱਤਾ ਹੈ ਕਿ ਉਹ ਵੱਡੀ ਗਿਣਤੀ ਵਿੱਚ ਦਿੱਲੀ ਦੇ ਬਾਰਡਰਾਂ ਦੇ ਉੱਤੇ ਤਿੰਨੇ ਧਰਨਿਆਂ ਵਾਲੀ ਥਾਂ ਦੇ ਉੱਤੇ ਤੁਰੰਤ ਪੁੱਜਣ, ਤਾਂ ਜੋ ਕਿਸਾਨ ਅੰਦੋਲਨ ਨੂੰ ਜਿਹੜਾ ਹੁਲਾਰਾ ਦਿੱਤਾ ਜਾ ਸਕੇ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਵੀ ਜਿਹੜੇ ਅੱਜ ਮਨੀਸ਼ ਸਿਸੋਦੀਆ ਉਪ ਮੁੱਖ ਮੰਤਰੀ, ਉਹ ਵੀ ਡਕੈਤ ਨੂੰ ਮਿਲੇ ਰਕੇਸ਼ ਡਕੈਤ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ। ਆਮ ਆਦਮੀ ਪਾਰਟੀ ਦੇ ਜਿਹੜੇ ਹੋਰ ਆਗੂ ਸੀ ਉਹ ਸਿੰਘੂ ਬਾਰਡਰ ਉੱਤੇ ਵੀ ਪੁੱਜੇ। ਪਾਰਲੀਮੈਂਟ ਦੇ ਅੰਦਰ ਵੀ ਅੱਜ ਭਗਵੰਤ ਮਾਨ ਨੇ ਅਤੇ ਹੋਰ ਜਿਹੜੇ ਸੰਸਦ ਮੈਂਬਰ ਨੇ ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੀ ਆਵਾਜ਼ ਹੈਗੀ ਹੈ ਉਹ ਬੁਲੰਦ ਕੀਤੀ ਹੈ। ਪਰ ਇਸ ਦੇ ਬਾਵਜੂਦ ਸਿੰਘੂ ਬਾਰਡਰ ਦੀ ਗੱਲ ਕਰੀਏ, ਟਿਕਰੀ ਬਾਰਡਰ ਦੀ ਗੱਲ ਕਰੀਏ, ਗਾਜ਼ੀਪੁਰ ਬਾਰਡਰ ਦੀ ਗੱਲ ਕਰੀਏ, ਤਾਂ ਇੱਥੇ ਲਗਾਤਾਰ ਤਣਾਅ ਬਣਿਆ ਹੋਇਆ। ਪਰ ਇਸ ਦੇ ਬਾਵਜੂਦ ਕਿਸਾਨਾਂ ਦੀ ਜਿਹੜੀ ਗਿਣਤੀ ਹੈਗੀ ਹੈ ਉਹ ਲਗਾਤਾਰ ਜਿਹੜੀ ਸਰਹੱਦਾਂ ਦੇ ਉੱਤੇ ਵਧਦੀ ਜਾ ਰਹੀ ਹੈ। ਕਿਸਾਨਾਂ ਦੇ ਹੌਸਲੇ ਜਿਹੜੇ ਹੈਗੇ ਨੇ ਉਹ ਅੱਗੇ ਨਾਲੋਂ ਹੋਰ ਜ਼ਿਆਦਾ ਵਧੇ ਨੇ। ਉਹਨਾਂ ਦਾ ਕਹਿਣਾ ਹੈ ਕਿ ਖੇਤੀ ਕਾਨੂੰਨ ਅਸੀਂ ਰੱਦ ਕਰਵਾ ਕੇ ਜਾਵਾਂਗੇ, ਜੇ ਸਾਡੇ ਕਿਸਾਨ ਆਗੂਆਂ ਦੀ ਅੱਖਾਂ ਦੇ ਵਿੱਚ ਹੰਝੂ ਆਏ ਤਾਂ ਉਸ ਲਈ ਜਿਹੜੀ ਸਰਕਾਰ ਹੈਗੀ ਹੈ ਉਹ ਜ਼ਿੰਮੇਵਾਰ ਹੋਏਗੀ। ਸੋ ਇਹ ਅੰਦੋਲਨ ਹੁਣ ਅਗਲੀ ਕੀ ਰੂਪਰੇਖਾ ਲਏਗਾ, ਕੀ ਦਿਸ਼ਾ ਲਏਗਾ, ਇਸ ਉੱਤੇ ਚਰਚਾ ਕਰਾਂਗੇ। ਸੀਨੀਅਰ ਐਡਵੋਕੇਟ ਸੁਨੀਲ ਮੱਲਨ ਜੀ ਸਾਡੇ ਨਾਲ ਜੁੜੇ ਹੋਏ ਨੇ। ਮੱਲਨ ਸਾਹਿਬ, ਹਮਦਰਦ ਟੀਵੀ 'ਤੇ ਤੁਹਾਡਾ ਨਿੱਘਾ ਸਵਾਗਤ ਹੈ। ਸਤਿ ਸ਼੍ਰੀ ਅਕਾਲ ਭਾਅ ਜੀ, ਸਾਰੇ ਸਰੋਤਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ ਹੈ ਜੀ। ਜੀ, ਸੋ ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਕਿ ਤੁਸੀਂ ਭਾਵੇਂ ਦੇਸ਼ ਵਿੱਚ ਬੈਠੇ ਹੋ, ਭਾਵੇਂ ਵਿਦੇਸ਼ਾਂ ਵਿੱਚ ਬੈਠੇ ਹੋ, ਪ੍ਰੋਗਰਾਮ ਦਾ ਤੁਸੀਂ ਵੀ ਹਿੱਸਾ ਬਣ ਸਕਦੇ ਹੋ। ਆਪਣੇ ਚੰਗੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਤੁਸੀਂ ਇਸ ਅੰਦੋਲਨ ਬਾਰੇ ਕੀ ਸੋਚਦੇ ਹੋ, ਤਾਂ ਜਿਹੜੇ ਚੰਗੇ ਸੁਝਾਅ ਹੈਗੇ ਨੇ ਉਹ ਕਿਸਾਨ ਆਗੂਆਂ ਤੱਕ ਵੀ ਜਾਣ, ਸਰਕਾਰਾਂ ਤੱਕ ਵੀ ਜਾਣ। ਰਕੇਸ਼ ਡਕੈਤ ਨੇ ਇੱਕ ਵਾਰ ਜ਼ਰੂਰ ਕਿਹਾ ਕਿ ਗੱਲਬਾਤ ਦੁਆਰਾ ਸ਼ੁਰੂ ਹੋਣੀ ਚਾਹੀਦੀ ਹੈ। ਇਸ ਬਾਰੇ ਤੁਹਾਡੀ ਕੀ ਰਾਏ ਹੈ? ਤੁਸੀਂ ਵੀ ਇਸ ਬਾਰੇ ਜ਼ਰੂਰ ਜਿਹੜੇ ਆਪਣੇ ਵਿਚਾਰ ਹੈਗੇ ਨੇ ਉਹ ਸਾਂਝੇ ਕਰੋ। ਮੱਲਨ ਸਾਹਿਬ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਤੁਸੀਂ ਸੀਨੀਅਰ ਐਡਵੋਕੇਟ ਹੋ, ਬਹੁਤ ਸਾਰੇ ਜਿਹੜੇ ਕਿਸਾਨ ਜਿਹੜੇ ਐਡਵੋਕੇਟ ਹੈਗੇ ਨੇ ਅੱਜ ਕਿਸਾਨਾਂ ਦੇ ਹੱਕ ਦੇ ਵਿੱਚ ਡਟੇ ਹੋਏ ਨੇ, ਭਾਵੇਂ ਸੁਪਰੀਮ ਕੋਰਟ ਦੇ ਹੋਣ, ਹਾਈ ਕੋਰਟਾਂ ਦੇ ਹੋਣ ਜਾਂ ਸੈਸ਼ਨ ਕੋਰਟਾਂ ਦੇ ਹੋਣ, ਉਹ ਸਿੱਧੇ ਤੌਰ ਤੇ ਕਹਿੰਦੇ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਆ, ਇਹ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਸਰ, ਸਾਡੀ ਲੀਗਲ ਫਰਟਰਨਿਟੀ ਅੱਜ ਤੋਂ ਕਈ ਦਿਨਾਂ ਤੋਂ ਕਿਸਾਨਾਂ ਦੇ ਨਾਲ ਪਹਿਲੇ ਦਿਨ ਤੋਂ ਹੀ ਖੜੀ ਹੈ। ਹਰ ਸਾਡੀ ਅਦਾਲਤ ਵਿੱਚ ਇੱਕ ਸਪੈਸ਼ਲ ਬੋਰਡ ਲੱਗਾ ਹੋਇਆ ਜੀ ਜੀ, ਔਰ ਸਾਡੀਆਂ ਰੀਪ੍ਰੈਜ਼ੈਂਟੇਸ਼ਨਾਂ ਵੀ ਸਾਡੇ ਆਗੂਆਂ ਦੇ ਜ਼ਰੀਏ ਸਰਕਾਰਾਂ ਤੱਕ ਪਹੁੰਚੀਆਂ ਨੇ। ਸਾਡੇ ਜਿਹੜੇ ਮਾਨਯੋਗ ਜੱਜਿਸ ਨੇ ਉਹਨਾਂ ਨੂੰ ਵੀ ਅਸੀਂ ਦੱਸਿਆ, ਔਰ ਇਹ ਜਿਹੜਾ ਬਿੱਲ ਹੈ ਇਹਦੇ ਵਿੱਚ ਵਾਕਈ ਹੀ ਹਰ ਆਮ ਆਦਮੀ ਦਾ ਨੁਕਸਾਨ ਹੋਣਾ ਹੈ, ਕਿਉਂਕਿ ਕਾਨੂੰਨ ਹੈ ਜਿਹੜਾ, ਇਹ ਜਿਹੜੇ ਕਾਨੂੰਨ ਨੇ, ਤਿੰਨ ਬਿੱਲ ਨੇ, ਇਹਦੇ ਵਿੱਚ ਆਮ ਆਦਮੀ ਦਾ ਨੁਕਸਾਨ ਹੋਣਾ ਹੈ। ਸਿੰਪਲ ਜਿਹੀ ਐਗਜ਼ਾਮਪਲ ਦਿੰਦਾ, ਆਪਾਂ ਫਿਲਮ ਵੇਖਣ ਜਾਂਦੇ ਹਾਂ, 500 ਰੁਪਏ ਦਾ 10 ਰੁਪਏ ਦੇ ਪੌਪਕੋਰਨ 500 ਚ ਮਿਲਦੇ ਆ, ਆਵਾਜ਼ ਉਠਾਓ ਤੁਹਾਡੇ ਪੱਲੇ ਕੁਛ ਨਹੀਂ ਪੈਂਦਾ, ਤੁਹਾਡੀ ਇੱਕ ਟੋਫੀ ਵੀ ਬੱਚੇ ਲਈ ਵੀ ਟੋਫੀ ਜੇਬ ਚ ਪਾਈ ਹੈ, ਛੋਟੀ ਪਾਣੀ ਦੀ ਬੋਤਲ ਜੇ ਬੱਚੇ ਲਈ ਵੀ ਤੁਸੀਂ ਜੇਬ ਚ ਪਾਈ ਉਹ ਵੀ ਕਢਾ ਦਿੰਦੇ ਨੇ ਸਿਕਿਉਰਿਟੀ ਵਾਲਿਆਂ ਨੂੰ, ਇੰਨੀਆਂ ਸਖ਼ਤ ਹਦਾਇਤਾਂ ਨੇ। ਮਨ ਮਰਜ਼ੀਆਂ ਜਦੋਂ ਵੀ ਕਾਰਪੋਰੇਟ ਕਰਾਨਾ ਮੋਨੋਪਲੀ ਚ ਆਉਂਦਾ ਉਹ ਆਪਣੀਆਂ ਮਨ ਮਰਜ਼ੀਆਂ ਕਰੇਗਾ ਹੀ ਕਰੇਗਾ। ਸੋ ਇਸ ਕਰਕੇ ਸਾਡੀ ਜਿਹੜੀਆਂ ਐਡਵੋਕੇਟ ਜਥੇਬੰਦੀਆਂ ਨੇ, ਜਿਹੜੇ ਸਾਡੇ ਆਗੂ ਨੇ, ਸਾਡੀ ਕੌਂਸਲਸ ਨੇ, ਸਾਡੇ ਬਾਹਰ ਦੇ ਮੈਂਬਰਸ ਨੇ, ਉਹਨਾਂ ਨੇ ਬੜਾ ਹੀ ਓਪਨ ਤੇ ਉੱਗਾ ਹੁਲਾਰਾ ਦਿੱਤਾ। ਅਸੀਂ ਸਾਡੀ ਜਿਹੜੀ ਫਰਟਿਨਿਟੀ ਹੈ ਇਹ ਸਪੋਰਟ ਵਾਸਤੇ ਵੀ ਗਈ ਹੈ ਹਰ ਜਗ੍ਹਾ ਤੇ, ਜਿੱਥੇ ਜਿੱਥੇ ਜਿਹਨੂੰ ਜਿਹਨੂੰ ਜੋ ਲੋੜ ਪਈ ਹੈ ਸਾਡੀ ਫਰਟਿਨਿਟੀ ਨੇ, ਲੀਗਲ ਫਰਟਿਨਿਟੀ ਨੇ ਰੀਪ੍ਰੈਜ਼ੈਂਟੇਸ਼ਨ ਦਿੱਤੀ ਹੈ ਕਿ ਇਹ ਵਾਕਈ ਕਾਨੂੰਨਾਂ 'ਚ ਬਹੁਤ ਵੱਡੀ ਗਲਤੀ ਹੈ। ਇਹ ਕਾਨੂੰਨ ਜਿਹੜੇ ਬਣਾਏ ਗਏ ਨੇ ਤਿੰਨ ਅਫੜਾ ਦਫੜੀ 'ਚ, ਜਿਹੜੇ ਇੱਕ ਦੋ ਘਰਾਨਿਆਂ ਨੂੰ ਬੈਨੀਫਿਟ ਦੇਣਗੇ, ਉਹਨਾਂ ਨੂੰ ਰੱਦ ਕਰਨਾ ਹੀ ਜ਼ਰੂਰੀ ਹੈ। ਸੋ ਮੱਲਾ ਸਾਹਿਬ, ਬਹੁਤ ਸਾਰੇ ਕਿਸਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਜੀ, ਤੁਸੀਂ ਉਹਨਾਂ ਦੀ ਕਿਸ ਤਰੀਕੇ ਨਾਲ ਮਦਦ ਕਰ ਸਕਦੇ ਹੋ ਜੀ? ਅੱਜ ਬਹੁਤ ਸਾਰੇ ਮਾਪੇ ਚਿੰਤਤ ਵੀ ਹੈਗੇ ਨੇ, ਕਈ ਥਾਵਾਂ ਦੇ ਉੱਤੇ ਉਹਨਾਂ ਦਾ ਕਹਿਣਾ ਕਿ ਝੂਠੇ ਪਰਚੇ ਦਰਜ ਕੀਤੇ ਗਏ ਨੇ। ਬਿਲਕੁਲ ਜੀ। ਸੋ ਇਸ ਵੇਲੇ ਜਿਹੜੇ ਵਕੀਲਾਂ ਦੀ ਭੂਮਿਕਾ ਕੀ ਹੋਣੀ ਚਾਹੀਦੀ ਹੈ, ਕੀ ਕਰ ਸਕਦੇ ਤੁਸੀਂ? ਦੇਖੋ ਜੀ, ਜਿੱਥੋਂ ਤੱਕ ਤੇ ਮੇਰਾ ਪਰਸਨਲ ਵਿਊ ਹੈ ਔਰ ਪਰਸਨਲ ਜਿਹੜੀ ਮੇਰੀ ਪ੍ਰੋਮਿਸ ਹੈ, ਮੈਂ ਪਿਛਲੀ ਵਾਰ ਵੀ ਆਪਣੇ ਚੈਨਲ ਤੇ ਬੈਠ ਕੇ ਇੰਨੀ ਗੱਲ ਕਹੀ ਸੀ ਕਿ ਜਿਹੜੇ ਵੀ ਮੇਰੇ ਕਿਸਾਨ ਵੀਰ ਜਿਹੜੇ ਵੀ ਜਿਸ ਅੰਦੋਲਨ 'ਚ ਬੈਠੇ ਨੇ, ਮੇਰੀ ਕਿਸੇ ਕਿਸਮ ਦੀ ਮਦਦ ਚਾਹੁੰਦੇ ਨੇ, ਕੋਈ ਡਰਾਫਟਿੰਗ ਵਾਸਤੇ, ਕੋਈ ਸਲਾਹ ਵਾਸਤੇ, ਕੋਈ ਕਿਸੇ ਕੰਮ ਵਾਸਤੇ, ਮੈਂ ਟੋਟਲੀ ਫ੍ਰੀ ਸਰਵਿਸ ਦੇਵਾਂਗਾ। ਹੁਣ ਵੀ ਜਿਹੜੇ ਮੇਰੇ ਭੈਣ ਭਰਾਵਾਂ 'ਤੇ ਪਰਚਾ ਹੋਇਆ ਉਹਨਾਂ ਵਾਸਤੇ ਮੈਂ ਫ੍ਰੀ ਡਰਾਫਟਿੰਗ ਕਰਕੇ ਦੇਵਾਂਗਾ। ਔਰ ਜਿੱਥੋਂ ਤੱਕ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਇੱਕ ਨੈਟਵਰਕ ਬਣਾ ਰਹੇ ਹਾਂ ਆਪਣੇ ਦਿੱਲੀ ਦੇ ਕੁਝ ਦੋਸਤਾਂ ਨਾਲ ਰਲ ਕੇ, ਕਿ ਮੈਂ
ਤੇ ਉਹਨਾਂ ਨੂੰ ਭੇਜ ਦਿੱਤੀ ਜਾਏਗੀ ਮੇਲ ਤੇ ਐਫ ਆਈ ਆਰ ਦੀ ਕਾਪੀ ਆ ਜਾਏਗੀ ਉਹ ਉੱਥੇ ਜ਼ਮਾਨਤ ਲਾ ਦੇਣਗੇ ਤੇ ਜ਼ਮਾਨਤਾਂ ਹੋ ਜਾਣਗੀਆਂ ਔਰ ਜਿਹੜੇ ਵੀ ਭੈਣ ਭਰਾ ਪੰਜਾਬ ਦੇ ਵਾਸੀ ਨੇ ਉਹ ਦਿੱਲੀ ਨਹੀਂ ਪਹੁੰਚ ਸਕਦੇ ਪਏ ਉਹ ਚੰਡੀਗੜ੍ਹ ਮੇਰੇ ਕੋਲ ਆ ਜਾਣ ਮੇਰਾ ਨੰਬਰ ਦਿੱਤਾ ਹੈ ਔਰ ਇਹ ਮੇਰਾ ਪ੍ਰੋਮਿਸ ਹੈ ਵੀ ਜੋ ਵੀ ਲੀਗਲ ਮਦਦ ਹੈ ਚੰਡੀਗੜ੍ਹ 'ਚ ਬੈਠ ਕੇ ਮੈਂ ਤੁਹਾਡੀ ਕਰ ਸਕਦਾ ਕੋਈ ਮਾਸ ਲੈਵਲ ਦਾ ਕੰਮ ਹੈ 100-200-400 ਬੰਦਾ ਦਿੱਲੀ ਵੀ ਜਾਣਾ ਪਏਗਾ ਤੇ ਮੈਂ ਆਪਣੇ ਖਰਚੇ ਤੇ ਦਿੱਲੀ ਜਾਣ ਨੂੰ ਵੀ ਤਿਆਰ ਹਾਂ ਪਰਮਾਤਮਾ ਨੇ ਜੇ ਕੋਈ ਮਾੜੀ ਮੋਟੀ ਸਾਨੂੰ ਅਕਲ ਦਿੱਤੀ ਹੈ ਤੇ ਜਿੰਨੇ ਜੋਗੇ ਹੈਗੇ ਆ ਤੁਹਾਡੀ ਮਦਦ ਕਰਾਂਗੇ ਹੈਲਪ ਕਰਾਂਗੇ ਡਰਾਫਟਿੰਗ ਵਿੱਚ ਹੋਰ ਚੀਜ਼ਾਂ 'ਚ ਰਿਕੁਐਸਟਿੰਗ ਪਾਉਣ 'ਚ ਜੋ ਵੀ ਲੀਗਲ ਪ੍ਰੋਸੈਸ ਵਿੱਚ ਤੁਹਾਨੂੰ ਲੋੜ ਹੈ ਉਹ ਪਰਮਾਤਮਾ ਦਾ ਲੰਗਰ ਸਮਝ ਕੇ ਅਸੀਂ ਵੀ ਲਵਾਂਗੇ ਤੁਹਾਡੇ ਲਈ ਮੈਂ ਆਪਣੀ ਪ੍ਰੋਮਿਸ ਦਿੰਦਾ ਔਰ ਜਿੱਥੋਂ ਤੱਕ ਸਾਡੇ ਹੋਰ ਯਾਰ ਦੋਸਤ ਨੇ ਮੇਰੇ ਨਾਲ ਖੜੇ ਨੇ ਇੰਡੀਵਿਜੁਅਲੀ ਵੀ ਖੜੇ ਨੇ ਤੇ ਐਸਾ ਕੋਈ ਮਾੜਾ ਵਕੀਲ ਇਸ ਵੇਲੇ ਤੁਹਾਨੂੰ ਘੱਟੋ ਘੱਟ ਪੰਜਾਬੀ ਤੇ ਨਹੀਂ ਮਿਲੇਗਾ ਜਿਹੜਾ ਕੋਈ ਪੈਸੇ ਮੰਗ ਲੇਗਾ ਇਹੋ ਜਿਹੇ ਕੰਮ ਤੇ ਇਹ ਸਾਡਾ ਸਭ ਦਾ ਅੰਦੋਲਨ ਹੈ ਰਲ ਮਿਲ ਕੇ ਅਸੀਂ ਯੋਗਦਾਨ ਪਾਵਾਂਗੇ ਜੀ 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 ਸੋ ਮੱਲਨ ਸਾਹਿਬ ਤੁਹਾਡਾ ਇਸ ਲਈ ਸ਼ੁਕਰੀਆ ਬਹੁਤ ਸਾਰੇ ਜਿਹੜੇ ਦਰਸ਼ਕ ਸਾਡਾ ਪ੍ਰੋਗਰਾਮ ਕੇਬਲ ਨੈਟਵਰਕ ਦੇ ਨਾਲ ਸੋਸ਼ਲ ਮੀਡੀਆ ਉੱਤੇ ਦੇਖ ਰਹੇ ਨੇ ਸੋਸ਼ਲ ਮੀਡੀਆ ਵਾਲੇ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਬਹੁਤ ਸਾਰੀਆਂ ਮਾਵਾਂ ਨੇ ਬਹੁਤ ਸਾਰੇ ਪਿਤਾ ਨੇ ਜੋ ਆਪਣੇ ਬੱਚਿਆਂ ਨੂੰ ਲੈ ਕੇ ਚਿੰਤਤ ਥੱਕੇ ਨੇ ਕਈਆਂ ਦੇ ਉੱਤੇ ਪਰਚੇ ਵੀ ਦਰਜ਼ ਹੋਏ ਨੇ ਸੁਨੀਲ ਮੱਲਨ ਜੀ ਹੋਰਾਂ ਦੀ ਤਸਵੀਰ ਦੇ ਹੇਠਾਂ ਉਹਨਾਂ ਦਾ ਨੰਬਰ ਵੀ ਚੱਲ ਰਿਹਾ ਜੇ ਕਿਸੇ ਨੇ ਇਹਨਾਂ ਨਾਲ ਸੰਪਰਕ ਕਰਨਾ ਤੇ ਇਹ ਜ਼ਰੂਰ ਸੰਪਰਕ ਕਰ ਸਕਦੇ ਨੇ ਆਪਣੀਆਂ ਬਿਲਕੁਲ ਜਿਹੜੀ ਫ੍ਰੀ ਸੇਵਾਵਾਂ ਦਾ ਇਹਨਾਂ ਨੇ ਐਲਾਨ ਕੀਤਾ ਹਮਦਰ ਟੀਵੀ ਦੇ ਉੱਤੇ ਕਿ ਬਿਲਕੁਲ ਫ੍ਰੀ ਸੇਵਾਵਾਂ ਦੇਣਗੇ ਜੇ ਕਿਸੇ ਬੱਚੇ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਬਾਰੇ ਡਰਾਫਟਿੰਗ ਹੈਗੀ ਹੈ ਉਹ ਕਰਨਗੇ ਤੇ ਨਾਲ ਹੀ ਜੇ ਦਿੱਲੀ ਵੀ ਜਾਣਾ ਪਿਆ ਉਹਨਾਂ ਵਾਸਤੇ ਤੇ ਦਿੱਲੀ ਵੀ ਜਾਣਗੇ ਸੋ ਇਸ ਕਰਕੇ ਇਸ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਹਰ ਉਸ ਮਾਂ ਤੱਕ ਹਰ ਉਸ ਬਾਪ ਤੱਕ ਇਹ ਖਬਰ ਪਹੁੰਚਣੀ ਚਾਹੀਦੀ ਹੈ ਜੋ ਚਿੰਤਾ 'ਚ ਹੈਗੇ ਨੇ ਆਪਣੇ ਬੱਚਿਆਂ ਨੂੰ ਲੈ ਕੇ ਇੱਕ ਵੱਡੀ ਗੱਲ ਜ਼ਰੂਰ ਦੇਖਣ ਨੂੰ ਮਿਲੀ ਹੈ ਭਾਰਤ ਦੇ ਜਿਹੜੇ ਵਕੀਲ ਹੈਗੇ ਨੇ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਪਹਿਲੇ ਦਿਨ ਤੋਂ ਡਟੇ ਹੋਏ ਨੇ ਲਗਾਤਾਰ ਉਹ ਡਟੇ ਹੋਏ ਨੇ ਉਹਨਾਂ ਨੇ ਵੱਡੇ ਐਲਾਨ ਵੀ ਕੀਤੇ ਹੋਏ ਨੇ ਆਉਣ ਵਾਲੇ ਦਿਨਾਂ 'ਚ ਇਹ ਵੀ ਦੇਖਣ ਨੂੰ ਮਿਲੇਗਾ ਕਿ ਜਿਹੜੇ ਵਕੀਲ ਹੈਗੇ ਨੇ ਉਹ ਇਸ ਅੰਦੋਲਨ ਨੂੰ ਕੀ ਨਵਾਂ ਮੋੜ ਦੇਣਗੇ ਕਿਸ ਤਰੀਕੇ ਨਾਲ ਕਿਸਾਨਾਂ ਦੀ ਮਦਦ ਕਰਨਗੇ ਲੇਕਿਨ ਸੁਨੀਲ ਮੱਲਨ ਜੀ ਹੋਰਾਂ ਨੇ ਜਿਹੜਾ ਐਲਾਨ ਕੀਤਾ ਅਸੀਂ ਉਸਦੀ ਰਿਸਪੈਕਟ ਕਰਦੇ ਹਾਂ ਅਤੇ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਜਿਹੜਾ ਮਸਲਾ ਹੈਗਾ ਸ਼ਾਂਤੀ ਦੇ ਨਾਲ ਜਿਹੜਾ ਹੈਗਾ ਉਹ ਹੱਲ ਹੋਣਾ ਚਾਹੀਦਾ ਜੋ ਪ੍ਰੋਗਰਾਮ ਤੁਸੀਂ ਲਾਈਵ ਦੇਖ ਰਹੇ ਹੋ ਆਪਣੇ ਵਿਚਾਰ ਸਾਡੇ ਨਾਲ ਤੁਸੀਂ ਜ਼ਰੂਰ ਸਾਂਝੇ ਕਰਿਓ ਇਸ ਅੰਦੋਲਨ ਨੂੰ ਲੈ ਕੇ ਮੱਲਨ ਸਾਹਿਬ ਮੈਂ ਤੌਰ 'ਤੇ ਇਹ ਜਾਣਨਾ ਜ਼ਰੂਰ ਚਾਹੁੰਦਾ ਸਿੰਘੂ ਬਾਰਡਰ ਦੇ ਉੱਤੇ ਅਸੀਂ ਵੀ ਕਵਰੇਜ ਕਰਦੇ ਰਹੇ ਹਾਂ ਇੱਕ ਨੈਰੋ ਜਿਹਾ ਰਸਤਾ ਰੱਖਿਆ ਸੀ ਪੈਦਲ ਜਾਣ ਨੂੰ ਇੱਧਰੋਂ ਲੋਕ ਉੱਧਰ ਜਾਂਦੇ ਸਨ ਸਿੰਘੂ ਤੋਂ ਕੁੰਡਲੀ ਵੱਲ ਕੁੰਡਲੀ ਤੋਂ ਸਿੰਘੂ ਵੱਲ ਨੂੰ ਜਾਂਦੇ ਸਨ ਉਹ ਰਸਤਾ ਬੰਦ ਕਰ ਦਿੱਤਾ ਗਿਆ ਇਸ ਤੋਂ ਬਾਅਦ ਵੱਡੇ ਪੱਧਰ ਉੱਤੇ ਬੈਰੀਗੇਡਿੰਗ ਕਰ ਦਿੱਤੀ ਗਈ ਜਿਹੜੀ ਮੀਡੀਆ ਦੀ ਗੱਡੀਆਂ ਸੀ ਉੱਥੇ ਹੋਰ ਜਿਹੜੀਆਂ ਗੱਡੀਆਂ ਸੀਗੀਆਂ ਸਾਜੋ ਸਮਾਨ ਰਾਸ਼ਨ ਦੀਆਂ ਉਹ 1 ਕਿਲੋਮੀਟਰ ਦੂਰ ਰੋਕੀਆਂ ਜਾਂਦੀਆਂ ਹੁਣ ਇਹ ਇੰਨੀ ਪੁਲਿਸ ਫੋਰਸ ਵੱਡੇ ਪੱਧਰ ਦੇ ਉੱਤੇ ਪੁਲਿਸ ਫੋਰਸ ਤਾਇਨਾਤ ਹੋਣ ਦੇ ਬਾਵਜੂਦ ਜਿਹੜੇ 105 ਲੋਕ ਇੱਥੇ ਦਾਖਲ ਹੋਏ ਜਿਹੜੇ ਆਪਣੇ ਆਪ ਨੂੰ ਸਥਾਨਕ ਵਾਸੀ ਦੱਸਦੇ ਸਨ ਉਹ ਲੋਕ ਕਿਵੇਂ ਇੱਥੋਂ ਤੱਕ ਪਹੁੰਚ ਗਏ ਤੇ ਜਦੋਂ ਉਹ ਪੱਥਰਬਾਜ਼ੀ ਕਰ ਰਹੇ ਸਨ ਕਿਸਾਨਾਂ ਦੇ ਉੱਤੇ ਜਿੱਥੇ ਔਰਤਾਂ ਦਾ ਟੈਂਟ ਲੱਗਿਆ ਸੀ ਉੱਥੇ ਪੱਥਰਬਾਜ਼ੀ ਕਰ ਰਹੇ ਸਨ ਤੇ ਉਸ ਵੇਲੇ ਪੁਲਿਸ ਮੂਕ ਦਰਸ਼ਕ ਬਣ ਕੇ ਬੈਠੀ ਰਹੀ ਬਹੁਤ ਸਾਰੀ ਵੀਡੀਓ ਇਹ ਵਾਇਰਲ ਹੋ ਰਹੀ ਹੈ ਕਈ ਥਾਵਾਂ ਉੱਤੇ ਪੁਲਿਸ ਵਾਲੇ ਹੱਸਦੇ ਵੀ ਨਜ਼ਰ ਆਏ ਸੋ ਤੁਹਾਨੂੰ ਕੀ ਲੱਗਦਾ ਕਿ ਅਜੇ ਹਾਲਾਤਾਂ ਦੇ ਵਿੱਚ ਉਹਨਾਂ ਦੇ ਉੱਤੇ ਕੀ ਕਾਰਵਾਈ ਹੋ ਸਕਦੀ ਹੈ ਕਿ ਇੱਕ ਪੁਲਿਸ ਵਾਲੇ ਦੀ ਡਿਊਟੀ ਬਣਦੀ ਹੈ ਕਿ ਉਹ ਜਿਹੜੇ ਹਾਲਾਤ ਹੈਗੇ ਨੇ ਉਹਨਾਂ ਨੂੰ ਕੰਟਰੋਲ ਦੇ ਵਿੱਚ ਕਰਨ ਪਰ ਇੱਥੇ ਹਾਲਾਤ ਲਗਾਤਾਰ ਉੱਥੇ ਸਰਹੱਦਾਂ ਉੱਤੇ ਵਿਗੜਦੇ ਨਜ਼ਰ ਆ ਰਹੇ ਨੇ ਭਾਜੀ ਸਭ ਤੋਂ ਪਹਿਲਾਂ ਤੇ ਪੁਲਿਸ ਵਾਲਿਆਂ ਦੇ ਪਰਚਾ ਹੋਣਾ ਚਾਹੀਦਾ ਸੈਕਸ਼ਨ 217 ਆਈਪੀਸੀ 218 ਆਈਪੀਸੀ ਕਲੀਅਰ ਕਹਿੰਦਾ ਪਬਲਿਕ ਸਰਵੈਂਟ ਡਿਸਓਬੇਇੰਗ ਡਿਊਟੀਜ਼ ਆਫ ਲਾ ਕਿਹੜਾ ਚੋਰ ਹੈ ਕਿਹੜਾ ਸਾਧੂ ਹੈ ਮੈਂ ਇਹਦੇ ਤੇ ਟਿੱਪਣੀ ਨਹੀਂ ਕਰਦਾ ਮੈਂ ਚਾਹੇ ਆਪਣੇ ਬਚਾਅ 'ਚ ਪੱਥਰ ਚੁੱਕਿਆ ਜਾਂ ਮੈਂ ਐਜੀਟੇਸ਼ਨ 'ਚ ਪੱਥਰ ਚੁੱਕਿਆ ਜੇ ਮੈਂ ਉਹ ਪੱਥਰ ਤੁਹਾਡੇ ਤੇ ਸੁੱਟ ਰਿਹਾ ਤੇ ਮੈਨੂੰ ਰੋਕਣਾ ਵੀ ਪੁਲਿਸ ਦਾ ਕੰਮ ਹੈ ਜੇ ਪੁਲਿਸ ਸਾਹਮਣੇ ਖੜੀ ਦੇਖ ਰਹੀ ਹੈ ਮੈਨੂੰ ਤੇ ਤੁਹਾਡੀ ਸੁਰੱਖਿਆ ਤੇ ਮੇਰੀ ਸੁਰੱਖਿਆ ਦੀ ਜ਼ਿੰਮੇਵਾਰੀ ਉਸ ਪੁਲਿਸ ਦੇ ਨੌਕਰਾਂ ਕੋਲ ਹੈ ਤੁਸੀਂ ਪੁਲਿਸ ਅਫਸਰ ਦਾ ਸ਼ਬਦ ਨਾ ਵਰਤੋ ਪਬਲਿਕ ਸਰਵੈਂਟ ਕੈਟਾਗਰੀ 'ਚ ਆਉਂਦੇ ਨੇ ਇਹਨਾਂ ਨੌਕਰਾਂ ਨੂੰ ਰੱਖਿਆ ਇਸੇ ਕਰਕੇ ਹੈ ਟੈਕਸ ਘਟਾ ਕੇ ਤਨਖਾਹ ਦਿੰਦਾ ਮੇਰਾ ਹਰ ਭੈਣ ਭਰਾ ਕਿਸਾਨ ਵੀ ਟੁੱਥਪੇਸਟ ਖਰੀਦਦਾ ਤੇ ਉੱਤੇ ਵੀ 28% ਕਿਤੇ 18% ਕਿਤੇ 6% ਟੈਕਸ ਦੇ ਰਿਹਾ ਸੋ ਅਸੀਂ ਇਹਨਾਂ ਨੌਕਰਾਂ ਨੂੰ ਆਪਣੀ ਸੁਰੱਖਿਆ ਲਈ ਰੱਖਿਆ ਇਹਨਾਂ ਤੇ ਸਭ ਤੋਂ ਪਹਿਲਾਂ ਪਰਚਾ ਕਰੋ ਤੇ ਜਿਹੜੇ ਪੱਥਰ ਸੁੱਟਣ ਆਏ ਸੀ ਕੀ ਪਤਾ ਸਿਵਲ ਵਰਦੀ 'ਚ ਕੋਈ ਮੁਲਾਜ਼ਮ ਨਹੀਂ ਸੀ ਆਪ ਹੀ ਲੈ ਆਏ ਇਹ ਲੋਕ ਜੇ ਉੱਥੇ ਚਿੜੀ ਨਹੀਂ ਫਰਕ ਪਾ ਰਹੀ ਇਹ ਜਿਹੜੇ ਲੋਕਲ ਲੋਕਲਾਈਟਸ ਕਿਹਾ ਗਿਆ ਕਿਆ ਉਹਨਾਂ ਨੂੰ ਕਸਟਡੀ 'ਚ ਲੈ ਕੇ ਉਹਨਾਂ ਦੀ ਆਈਡੈਂਟੀਫਿਕੇਸ਼ਨ ਕੀਤੀ ਗਈ ਉਹਨਾਂ ਨੂੰ ਫ੍ਰੀ ਮੂਵਮੈਂਟ ਧਿਆਨ ਦਿੱਤਾ ਗਿਆ ਮਿਸ਼ਨ ਪੂਰਾ ਕਰਾਇਆ ਫ੍ਰੀ ਮੂਵਮੈਂਟ ਦੇ ਵਾਪਸ ਭੇਜ ਦਿੱਤਾ ਇਹਦੇ ਵਿੱਚ ਜੇ ਸਾਡੇ ਕਿਸਾਨ ਵੀਰ ਮਾੜੇ ਹੁੰਦੇ ਜੀ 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 ਤੇ ਕਿਆ ਉੱਥੇ ਕੋਈ ਲੁੱਟ ਖੋਹ ਹੁੰਦੀ ਡੈਫੀਨੇਟਲੀ ਹੁੰਦੀ ਜੇ ਮਾੜੇ ਹੁੰਦੇ ਤੇ ਪਰ ਸ਼ਰੀਫ ਕਿਸਾਨ ਨੇ ਪਿਛਲੇ 70 ਦਿਨ ਤੋਂ ਲਗਭਗ ਉੱਥੇ ਅੰਦੋਲਨ ਚੱਲ ਰਿਹਾ ਉੱਥੋਂ ਦੇ ਲੋਕੀ ਇਹਨਾਂ ਨੂੰ ਸੀਸਾਂ ਦਿੰਦੇ ਪਏ ਨੇ ਵੀ ਸ਼ੁਕਰ ਕਰੋ ਇਹ ਅੰਦੋਲਨ ਆਇਆ ਸਾਡੇ ਬੱਚੇ ਵੀ ਰੋਟੀ ਖਾ ਕੇ ਸੌਂਦੇ ਨੇ ਇੰਨਾ ਲੰਗਰ ਲਾਇਆ ਇਹਨਾਂ ਨੇ ਹਰ ਬੰਦੇ ਤੱਕ ਰੋਟੀ ਦੇ ਰਹੇ ਨੇ ਕਿਸੇ ਨੂੰ ਨਾ ਨਹੀਂ ਕਰ ਰਹੇ ਚਾਹੇ ਉਹ ਅੰਦੋਲਨ ਦਾ ਬੰਦਾ ਤੇ ਚਾਹੇ ਉਹ ਕੋਈ ਬਾਹਰੋਂ ਜਾ ਰਿਹਾ ਜੀ ਜੀ ਸੜਕਾਂ ਤੇ ਖਿਲਾਰ ਕੇ ਰੋਟੀ ਖਵਾਉਂਦੇ ਪਏ ਨੇ ਕਿਸੇ ਕਿਸਮ ਦੀ ਅਨਸੁਖਾਵੀ ਘਟਨਾ ਇਹਨਾਂ ਨੇ ਕੀਤੀ ਹੋਈ ਨਹੀਂ ਤੇ ਜੇ 70 ਦਿਨਾਂ 'ਚ ਨਹੀਂ ਕੀਤੀ ਜੇ ਕਰਨਾ ਚਾਹੁੰਦੇ ਤੇ ਪਹਿਲਾਂ ਵੀ ਕਰ ਸਕਦੇ ਸੀ
दिल्ली दा एक या दो कोने बंद किते ने दिल्ली जांदे बाकी रस्ते ते नहीं बंद किते मल्ला साहब मैं तुहाडी गल इत्थे टोक रहा जदों लाल किले वाल ए मार्च जा रहा सी तां दिल्ली दे लोकां ने सड़कां उत्ते उतर के इन्हां दा निग्गा स्वागत कीता सीगा फुल्लां नाल वरखा होई है जी उत्थे बच्चे नौजवान बुजुर्ग सारे आए हुए सन वह तस्वीरां भी साडे कोल हैगियां सी कैमरे च कैद कीतियां जदों उन्होंने गलबात की तो उन्होंने कहा असीं किसानों दे नाल खड़े हाँ सो मैं अपने दर्शकों एक होर वड्डी खबर इस वेले दी दे दां जिहड़ी खबर यह आ रही है मोदी सरकार ने छिके टंगियां लोकतंत्री कीमतां सरवण सिंह भंदेर होरां दा बयान सामने आया भंदेर होरां ने कहा ने इल्जाम लाया कि पुलिस खुद इन्हां नूं नाल लैके आई राष्ट्रीय झंडे नाल टेंट उत्ते हमला करके राष्ट्रीय झंडे का अपमान किया गया हुण मोदी सरकार जवाब देवे सो एक राष्ट्रीय झंडे का मुद्दा जरूर बनया गया जिस तरीके हुण जिहड़ी पीड़ आई सी उन्हां दे हत्थां दे विच वी राष्ट्रीय झंडा सी पुलिस भी उत्थे खड़ी हुई सी किसान मजदूर संघर्ष कमेटी ने प्रेस कॉन्फ्रेंस की है जिहड़ियां वड्डियां गल्लां उन्होंने आखियां ने मैं तुहानूं सुना दिंदा एक वारी खेती कानूनां दे खिलाफ अंदोलन दिन ब दिन भखदा जा रहा है अजे इहदे विच केंद्र सरकार भी घिरदी नज़र आ रही है तो किसानां दा मोदी सरकार खिलाफ होर भी लगातार गुस्सा वध रहा है अजे विच किसान मजदूर संघर्ष कमेटी के लीडर सरवण सिंह भंदेर ने कहा कि मोदी सरकार सारियां लोकतंत्री कदरां कीमतां नूं टाल आ रही है सरवण सिंह भंदेर उही ने जिन्हां ने ऐलान कीता सी कि असीं रिंग रोड वाल जिहड़ा मार्च करांगे भंदेर ने कहा कि मनुखी कारां अज सवेरे भी दिखाई दिता मनुखी कारां सवेरे भी दिखाई दिता सवेरे वेले पानी ते लंगर रोकया गया अंदोलन कर रहे किसानां दुआले भारी फोर्स तैनात है उन्हां सवाल किया कि जदों इत्थे परिंदा भी नहीं लंघ सकदा तां फिर 150 बंदे कित्थों आ गए इन्नी वड्डी सुरक्षा दे विच इन्नी वड्डा सुरक्षा का घेरा तोड़ के 150 बंदे कित्थों दाखिल हो गए वह भी इट्टा रोड़े डांगा लैके ते नाल ही भंदेर ने इल्जाम लाया कि पुलिस खुद नूं इन्हां नूं नाल लैके आई है ते राष्ट्रीय झंडे नाल टेंट के उत्ते हमला करके राष्ट्रीय झंडे का अपमान किया गया हुण मोदी सरकार जवाब देवे उन्हां दस्सिया है कि बीबिया के टेंट के उत्ते हमला किया गया जिन्ना असी पिछे हटते सी प्रदर्शनकारी पुलिस नाल उन्ना ही अगे वधे गए सो इस वेले दी जिहड़ी वड्डी खबर आ रही है इस दे दौरान 40 तों 50 साडे किसान जख्मी होए ने उन्हां दा कहना है उन्हां दी लत्त उत्ते सट्टां लगियां ने भंदेर ने दस्सिया कि साडे उत्ते पेट्रोल बंब अथरू गैस ते समोक बंब सुट्टे गए ने हैलीकॉप्टर नाल समोक बंब साडे उत्ते सुट्टे गए ने उन्हां इल्जाम लाया कि मोदी सरकार ने सारियां कदरां कीमतां नूं छिके टंग दित्ता है सरवण सिंह भंदेर होरां दा जिहड़ा वड्डा बयान सामने आ रहा है यह स्थानक हमलावर नहीं हैं उन्होंने कहना है उन्होंने दस्सिया कि स्थानक लोग ते दिल्ली वासी साडा सहयोग कर रहे हैं भंदेर ने कहा कि दिल्ली वासियां दी आड़ दे विच आरएसएस ते हिंदू वाहिनी ने हमला किया है ते साडे उत्ते फिर तो हमला कर सकते हैं सो सरवण सिंह भंदेर होरां दा इस वेले दा जिहड़ा वड्डा बयान आया उन्होंने कहना है कि यह दिल्ली वासी नहीं हैगे यह शरारती अंसर ने यह बीजेपी दे ते आरएसएस दे बंदे ने सरवण सिंह भंदेर सो मैं तुहाडे तों जानना चाहुंदा मल्लन साहब सरवण सिंह भंदेर उन्होंने ऐलान किया कि असीं रिंग रोड उत्ते प्रदर्शन करांगे लाल किले वाल जाते हुए वड्डी गिनती विच काफला उधर नूं रवाना होया पर वो तुसी देखो राह दे विच ना तां किसी की दुकान टुटी उत्थे जिवें तुसी गल कीती है बिल्कुल ना ही भन्नतोड़ कोई होई उत्थे लाल किले दे उत्ते गए पर लाल किले दे उत्ते उस वेले जिहड़ा माहौल लगा सी एक तनावपूर्ण जरूर बन गया सी उस तो बाद दीप सिद्धू दे उत्ते लगातार निशाने साधे जा रहे हैं किसान आगुआ ने दीप सिद्धू गद्दार करार दिता है तुसी किवें देखदे हो किसान आगुआ दे फैसले नूं देखो सर इहदे च मैं ते शरेआम ही कहना पिया कि जे साडे किसान वीर चोर उचक्के डाकू जो उन्हां दे इल्जाम लग रहे ने चंगे माड़े घटिया जो कुछ वाहियात लोग उन्हां दे इल्जाम ला रहे ने जे साडे किसान वीर माड़े हुंदे ते जरूर दुकानां लुटियां जांदियां जरूर गड्डियां भन्नियां जांदियां जरूर उत्थे रॉयट्स हुंदे जरूर उत्थे सरकारी प्रॉपर्टी का नुकसान किया गया हुंदा इहदा मतलब साडे किसान वीरां ने जे रैली कढ़ी ते किसे भी सड़क तो लंघ के कोई ऐसा अनसुखावां रूप साडे भरावां ने नहीं दिता जदकि असीं जिहड़े वीडियो देखे पुलिस वालियां ने ट्रैक्टरां दीआं हवावां कढ़ियां उन्होंने लाठियां नाल उन्होंने बल्ब तोड़े जिहड़ियां कारां या जिहड़ियां भी गड्डियां सी उन्हां दे शीशे तोड़े पुलिस वालियां कोल की अधिकार है सब कुछ करन दा ते जे उहदे प्रोटेस्ट विच उहनूं रोकण विच जे साडे किसान वीरां ने कोई एफर्ट कीती है ते माड़ा काम ते नहीं कीता अपना बचा करना मेरा भी धर्म है पर पुलिस नूं ते ट्रेनिंग दित्ती गई है कि तुसीं इह गलत काम रोकणा है ते जे पुलिस उह गलत काम करे ते डबल चार्ज लगना चाहीदा कि नहीं लगदा ਤੁਸੀਂ ਸੁਰੱਖਿਆ ਲਈ ਸਾਡੇ ਨੌਕਰ ਹੋ ਮੈਂ ਬਾਰ ਬਾਰ ਕਹਿੰਦਾ ਪਿਆ ਪੁਲਿਸ ਸਾਡੀ ਨੌਕਰ ਹੈ ਪਬਲਿਕ ਸਰਵੈਂਟ ਕੈਟਾਗਰੀ ਚ ਆਉਂਦੀ ਹੈ ਉਹ ਅਫਸਰ ਦੀ ਕਹਿਣਾ ਈਵਨ ਡਿਪਟੀ ਕਮਿਸ਼ਨਰ ਦੀ ਜਿਹੜੀ ਪੋਸਟ ਹੈ ਪਬਲਿਕ ਸਰਵੈਂਟ ਦੀ ਕੈਟਾਗਰੀ ਚ ਆਉਂਦੀ ਹੈ ਇਹ ਨੌਕਰੀ ਦੀ ਪੋਸਟ ਹੈ ਅਫਸਰੀ ਦੀ ਪੋਸਟ ਨਹੀਂ ਤੇ ਜਿਹੜੇ ਨੌਕਰੀ ਸਾਡੇ ਨਾਲ ਤਾਨਾਸ਼ਾਹ ਬਣ ਜਾਣ ਤੇ ਉਹਨਾਂ ਦਾ ਕੀ ਅਸਰ ਕਰਨਾ ਚਾਹੀਦਾ ਉਹ ਕਿਦੋਂ ਤਾਨਾਸ਼ਾਹ ਬਣਨਗੇ ਜਦੋਂ ਕੋਈ ਵੱਡਾ ਬੌਸ ਉਹਨਾਂ ਦੇ ਪਿੱਠ ਪਿੱਛੇ ਹੱਥ ਰੱਖ ਕੇ ਬੈਠਾ ਮੈਂ ਮੱਲਾ ਸਾਹਿਬ ਤੁਹਾਡੀ ਆਵਾਜ਼ ਵਿੱਚ ਟੋਕਾਂ ਮੈਂ ਆਪਣੀ ਟੈਕਨੀਕਲ ਟੀਮ ਨੂੰ ਇੱਕ ਗੁਜ਼ਾਰਿਸ਼ ਜ਼ਰੂਰ ਕਰਾਂਗਾ ਕਿ ਉਹ ਤਸਵੀਰਾਂ ਵੀ ਤੁਸੀਂ ਜ਼ਰੂਰ ਦਿਖਾਇਓ ਇੱਥੇ ਕਿ ਇੱਕ ਨੌਜਵਾਨ ਜਿਹੜਾ ਸਿੱਖ ਨੌਜਵਾਨ ਸੀਗਾ
एक निहंग सिंह जिहड़े पुलिस वालों की मदद करते भी उत्थे नजर आए, ये लाल किले दी तस्वीर जिहड़ियां हैगियां ने उसकी मैं गल कर रहा है। जिथे मल्लन साहब एक पासे निहंग सिंह तलवारां चला रहे सी ते कई जख्मी भी होए क्योंकि पुलिस वाले ने भी उन्होंने उत्ते एक गल दसा, वह साडा रिवाज है गतका खेडना, साडे गुरुआं ने सानू सिखाया, वह एक शक्ति प्रदर्शन है, वह किसी के नुकसान च तलवार नहीं उठती। साडे निहंग बाबे सेवा कर सकते ने किसी की, पर किसी की ना पग ला सकते ने ना किसी की इज्जत नू भुलेखा पा सकते ने। रात नू भी जागते ने, धूणिया ला के डेरे लाते ने, लोगों की मदद करते हैं। उस तलवारबाजी ओहदे भी इन्होंने कुछ गलत किया, वह साडे गुरुआं की तिथि श्री साहब है, वह सिर्फ एक खेड दिखाई गई है, ताकत का एक प्रदर्शन है, उसका कोई नुकसान नहीं है। प्लीज कंटिन्यू करो जी। बिल्कुल, मैं उत्थे तस्वीर देख रहा था कि बहुत सारे पंजाबियों ने पुलिस वालों भी बचाया, कैमरे में कैद भी हुई तस्वीर, और निहंग सिंह भी पुलिस वालों की मदद करते आए जी। तो हालांकि जो लाठीचार्ज होया, पहला पुलिस ने लाठीचार्ज किया उन्होंने उत्ते, उस तो बाद जो मामला है ज़्यादा बिगड़ गया, उस तो बाद जी भीड़ हैगी भी हिंसक हो गई, उन्होंने उत्थे भन तोड़ भी की हैगी है, पुलिस वाले भी जख्मी हुए ने कई, पर कई निहंग सिंह पंजाबी जोड़े है पुलिस वालों की उत्थे मदद करते भी आए। मैं टैक्निकल टीम को गुजारिश करा कि तस्वीर एक बार जरूर दिखा दौ तुम दी, ये तस्वीर इस करके कैमरे कैद की गईं जो उत्थे पता लग सके कि किस तरीके निहंग सिंह ने मदद भी की हैगी उत्थे, जिहड़ी वड्डी भीड़ खड़ी हुई सी। सो मल्लन साहब जिहड़ियां तस्वीर सामने आ रही ने उत्थों दीआं लाल किले दीआं भी, अज दीआं जिहड़ी तस्वीर सामने आ रही ने हिंसक तस्वीर सामने आने तो बाद तुहानूं की लगता है कि यह जिहड़ा अंदोलन हैगा ये किस दिशा वल जाएगा अगे नूं? दिशा तो पहला मैं पिछे जाना, जदों पहले दिन साडे पंजाबी भरा हरियाणा दे भरा बैरीकेडिंग कट के दिल्ली पहुंचे है, जिहड़ी पुलिस ने इन्हां दे कैनन चलाए सी, जिहड़ी पुलिस ने इन्हां दे लाठीचार्ज कीता सी, जिहड़ी पुलिस ने इन्हां दे रस्ते रोके सी, साडे भरावां ने उन्हां नूं वी लंगर छकाया। ते जे साडी नीयत माड़ी होवे ते मैनूं दसो क्या इह उत्थे वारदात करनगे? इह कोई ना कोई शरारत है जिथों तक रही, हुण अगों की रूप रेखा धारण करेगी जी। जी रोश हर बंदे दी दिल च इस वेले, और इह ज्वालामुखी फटेगा, कोई वड्डे लैवल ते फटेगा सड़कां ते। चंडीगढ़ चों वी अज मैं लंघ के आया ते पूरे सड़कां दे उत्ते अंदोलनकारी अज रोज शाम नूं फिर इकट्ठे होने शुरू हो गए, गोल चक्करां ते झंडे लैके खड़े होने शुरू हो गए। मल्ल साहब एक तस्वीर मैं जरूर दिखा देना चाहुंदा अपने दर्शकों नूं, ओह तस्वीरां तुसीं देखो, उस दे नाल तुहानूं मैं दसूंगा कि कि नौजवान किहड़ा हैगा जिसने वाकई एक पुलिस वाले दे उपर लेटिया है, उसनों जो पीड़ मार रही थी तो उसनों उपर तक लैके आया, उसके पट्टी बन्नी, निहंग सिंह भी उसके पट्टियां करते नजर आए। तस्वीर देखते आप ते तुसी देख सकते हो कि यह जो नौजवान हैगा, मैं इसकी इस करके तस्वीर दिखानी चाहिए है, हाले तस्वीर होर भी सी तुहानू दिखावांगे। ये जो नौजवान मल्लन साहब तुसी देखो, इस नौजवान ने पुलिस वाले नूं उपर तक छड्डन आया, उन्होंने कहना सी नीचे तुसी ना जाओ, हेठां तुसी ना जाओ, उत्थे खतरा जरूर हैगा जान नूं, तुहानू इक वारी भीड़ हिंसक हैगी है, कोई नुकसान पहुँचा सकती है, क्योंकि भीड़ जिहड़ी हैगी सी ओह लाल किले दे उपर जाना चाहुंदी सीगी, झंडा झंडे तिरंगे दे नाल अपना झंडा लहराना चाहुंदी सी किसानी दा, उन्होंने जो जान तो रोकया गया, उस तो बाद जिहड़े हालात से तनावपूर्ण हो गए। इस भीड़ का तुहानू की लगता है कि जिहड़ा लाल किले तक ये गए ने, बहुत सारिया खबरां यह भी आ रही ने कि सरकार चाहती सी कि लाल किले के अंदर जाके सारा कुछ होवे, एजेंसियां चाहुंदियां सन कि वो एक मौका पाल दिया सन कि इस अंदोलन को तार पीड़ो करने लिए फिर बाद अगली कार्रवाई की जाएगी। उस तो बाद कई किसान आगुआ उत्ते परचे भी दर्ज होए, अज भी जिहड़े हालात है तनावपूर्ण ने, हर वेले पुलिस का यह दबाव बना हुआ किसी ढंग इस अंदोलन को चुकवाया जाए। तो तुहानू की लगता है कि इन्ना वड्डी जिहड़ी घटना हैगी भारत के इतिहास के वापर जाए, वह भी 26 जनवरी गणतंत्र दिवस वाले दिन जो 2021 हो, उस तो कुछ समा पहला ही उत्थे एक सरकारी वड्डा समागम होया हो, 26 जनवरी ते 15 अगस्त में जो पुलिस फोर्स होंगी है पूरी तरह चौकस होंगी है, चप्पे चप्पे उत्ते पुलिस तैनात होंगी है,
ਇਸ ਦੇ ਬਾਵਜੂਦ ਏਡੀ ਵੱਡੀ ਘਟਨਾ ਕਿਵੇਂ ਵਾਪਰ ਗਈ, ਕੀ ਲੱਗਦਾ ਤੁਹਾਨੂੰ? ਇਹ ਸ਼ਡਿਅੰਤਰ ਹੈ ਸਰ, ਔਰ ਇਹ ਵੀ ਪਲੈਨਡ ਸ਼ਡਿਅੰਤਰ ਹੈ, ਮੈਨੂੰ ਤਾਂ ਇਹ ਲੱਗਦਾ, ਮੇਰਾ ਪਰਸਨਲ ਓਪੀਨੀਅਨ ਹੈ, ਔਰ ਇਹ ਵੀ ਮੈਨੂੰ ਪੱਕਾ ਯਕੀਨ ਹੈ ਕਿ ਕਿਸਾਨ ਭਰਾ ਇਹੋ ਜਿਹਾ ਕੋਈ ਕੰਮ ਨਹੀਂ ਕਰ ਸਕਦੇ। ਇਹ ਕਰਵਾਇਆ ਗਿਆ ਕੋਈ ਨਾ ਕੋਈ ਇੱਕ ਚੁਆਇਸਡ ਗਰੁੱਪ ਕੋਲੋਂ, ਤਾਂ ਕਿ ਕਿਸੇ ਨਾ ਕਿਸੇ ਜ਼ਰੀਏ ਇਸ ਅੰਦੋਲਨ ਨੂੰ ਦੀ ਮਿੱਟੀ ਪਲੀਤ ਕੀਤੀ ਜਾ ਸਕੇ। ਇਹਨਾਂ ਨੂੰ ਚੋਰ, ਡਾਕੂ, ਬੇਈਮਾਨ ਜੋ ਵੀ ਕਹਿਣਾ ਚਾਹੁੰਦੇ ਸੀ ਉਹ ਆਪਣੀਆਂ ਗੱਲਾਂ ਨੂੰ ਸਾਰਥਕ ਕਰ ਸਕਣ। ਕਿ ਅਸੀਂ ਤੇ ਕਹਿੰਦੇ ਸੀ ਨਾ ਇਹ ਬੰਦੇ ਮਾੜੇ ਆ, ਵੇਖੋ ਮਾੜੇ ਨਿਕਲੇ, ਔਰ ਹੁਣ ਐਫ ਆਈ ਆਰ ਕਰਕੇ ਉਹ ਅਨਡਿਊ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ। ਠੀਕ, ਔਰ ਇਸ ਅੰਦੋਲਨ ਨੂੰ ਕੋਈ ਨਵਾਂ ਰੂਪ ਦੇ ਕੇ ਕਿਸੇ ਹੋਰ ਤਰ੍ਹਾਂ ਦਾ ਗੰਦਾ ਰੂਪ ਦੇ ਕੇ ਬਦਨਾਮ ਕੀਤਾ ਜਾ ਰਿਹਾ। ਜਦੋਂ ਹਰ ਬੰਦਾ ਪੀਸਫੁਲੀ ਵੀ ਘਰ ਬੈਠਾ ਵੀ ਬਾਹਰ ਵੀ ਇਹ ਕਹਿ ਰਿਹਾ ਕਿ ਇਹ ਅੰਦੋਲਨ ਸਹੀ ਹੈ, ਔਰ ਇਹ ਬਿੱਲ ਤਿੰਨੋਂ ਦੇ ਤਿੰਨੋਂ ਹੀ ਗਲਤ ਨੇ, ਇੰਨੀ ਕੀ ਆਕੜ ਹੈ ਕਿ ਆਪਾਂ ਇਹਨਾਂ ਨੂੰ ਰੱਦ ਨਹੀਂ ਕਰਨਾ ਚਾਹੁੰਦੇ? ਕੌਨਸਟੀਟਿਊਸ਼ਨ ਦੀ ਪਹਿਲੀ ਲਾਈਨ ਹੀ ਪੜ੍ਹਦੇ ਆ, ਫੋਰ ਦਾ ਪੀਪਲ ਬਾਏ ਦਾ ਪੀਪਲ। ਠੀਕ, ਲੋਕਾਂ ਦੁਆਰਾ, ਲੋਕਾਂ ਲਈ ਤੇ ਲੋਕਾਂ ਵਾਸਤੇ ਵਾਸਤੇ ਬਿਲਕੁਲ। ਤੇ ਜਿਹੜੀ ਚੀਜ਼ ਲੋਕਾਂ ਵਾਸਤੇ ਤੁਸੀਂ ਬਣਾ ਰਹੇ ਹੋ, ਸਾਡੇ ਚੁਣੇ ਨੁਮਾਇੰਦੇ ਤੁਸੀਂ ਉੱਤੇ ਗਏ ਹੋ ਤੇ ਤੁਹਾਨੂੰ ਅਸੀਂ ਕਹਿੰਦੇ ਸਾਨੂੰ ਚਾਹੀਦਾ ਹੀ ਨਹੀਂ, ਫਿਰ ਤੁਸੀਂ ਕਿਉਂ ਦੇਣਾ ਚਾਹੁੰਦੇ ਹੋ? ਅੱਛਾ, ਨਹੀਂ ਚਾਹੀਦਾ, ਪਹਿਲੀ ਗੱਲ ਤੇ ਇੰਨੀ ਕਾਹਲੀ ਜਿਹਨੂੰ ਲਾਗੂ ਨਹੀਂ ਸੀ ਕਰਨਾ ਚਾਹੀਦਾ। ਜੀ ਜੀ ਜੀ, ਜੇ ਕਰ ਹੀ ਦਿੱਤਾ ਤੁਸੀਂ ਆਨਣ ਫਾਨਣ ਚ ਲਾਗੂ, ਆਨਣ ਫਾਨਣ ਚ ਨਹੀਂ ਕੀਤਾ, ਜਿੰਨੀਆਂ ਵੀ ਸਾਡੀਆਂ ਪੋਲੀਟੀਕਲ ਜਥੇਬੰਦੀਆਂ ਨੇ, ਚਾਹੇ ਉਹ ਕਾਂਗਰਸ ਸਰਕਾਰ ਹੈ ਚਾਹੇ ਬੀਜੇਪੀ ਸਰਕਾਰ ਹੈ, ਇਹਨਾਂ ਨੇ ਆਪਸ ਚ ਰਜਾਮੰਦੀ ਦਿੱਤੀ ਤਾਂ ਹੀ ਇਹ ਕਾਨੂੰਨ ਹੋਂਦ ਵਿੱਚ ਆਇਆ। ਔਰ ਹੋਂਦ ਚ ਆਉਣ ਤੋਂ ਬਾਅਦ ਵੀ ਜਿਹੜਾ ਪੀਰੀਅਡ ਸੀ ਜਿਹਦੇ ਵਿੱਚ ਓਬਜੈਕਸ਼ਨਾਂ ਫਾਈਲ ਕੀਤੀਆਂ ਜਾ ਸਕਦੀਆਂ ਸੀ, ਜਿੰਨੀਆਂ ਓਪੋਜੀਸ਼ਨ ਪਾਰਟੀਆਂ ਬੈਠੀਆਂ ਉਹਨਾਂ ਨੇ ਓਪੋਜੀਸ਼ਨ ਕਿਉਂ ਨਹੀਂ ਦਾਇਰ ਕੀਤੇ? ਆਪਾਂ ਇੱਕ ਪਾਸੇ ਕਾਨੂੰਨ ਬਣਾ ਦਿੰਦੇ ਹਾਂ ਵੀ ਜੇ ਕਿਸਾਨ ਬੁੱਥਾ ਸਾੜੇਗਾ ਤੇ ਉੱਤੇ 302 ਲਾ ਦਾਂਗੇ, ਉਹ ਬੁੱਥਾ ਕੱਢਣ ਦੀ ਮਸ਼ੀਨ ਲੈ ਕੇ ਤੇ ਦਿਓ, ਉਹਦੀ ਪਰ ਏਕੜ ਕੀ ਖਰਚਾ ਆਉਂਦਾ ਪਿਆ ਵਿਚਾਰੇ ਕਿਸਾਨ ਨੂੰ? ਸਾਡੇ ਸਰ 80% ਕਿਸਾਨ 2 ਜਾਂ 4 ਏਕੜ ਜ਼ਮੀਨ ਵਾਲੇ ਨੇ, ਜਿਨ੍ਹਾਂ ਦੀ 4 ਏਕੜ ਚੋਂ ਖੇਤੀ ਕਰਕੇ ਪੈਸੇ ਵੀ ਪੂਰੇ ਨਹੀਂ ਹੁੰਦੇ, ਆਪਣੇ ਘਰ ਦਾ ਅਨਾਜ ਬਚਾ ਲੈਂਦੇ ਨੇ, ਇਸ ਕਰਕੇ ਉਹ ਜ਼ਿੰਦਾ ਨੇ। ਤੇ ਜੇ ਉਹ ਅਨਾਜ ਨਾ ਬਚਾਉਣ ਤੇ ਥੋੜਾ ਬਹੁਤ ਵੇਚ ਕੇ ਉਹਨਾਂ ਦੇ ਪੱਲੇ ਕੁਛ ਨਾ ਪਵੇ ਤੇ ਉਹ ਜ਼ਿੰਦਾ ਵੀ ਨਾ ਰਹਿ ਸਕਣ। ਮੱਲ ਸਾਹਿਬ, ਤੁਹਾਡੀ ਗੱਲ ਮੈਂ ਵਿੱਚ ਟੋਕਾਂਗਾ। ਜਿਹੜੀ ਖਬਰ ਇਹ ਆ ਰਹੀ ਹੈ ਇਜ਼ਰਾਈਲੀ ਦੂਤ ਘਰ ਦੇ ਬਾਹਰ ਜਿਹੜਾ ਜ਼ਬਰਦਸਤ ਬੰਬ ਧਮਾਕਾ ਹੋਇਆ, 3 ਗੱਡੀਆਂ ਦੇ ਸ਼ੀਸ਼ੇ ਵੀ ਟੁੱਟੇ ਹੈਗੇ ਨੇ, ਤੇ ਅਜਿਹਾ ਵੀ ਜਿਹੜਾ ਮਾਹੌਲ ਦੇਸ਼ ਦੇ ਵਿੱਚ ਬਣਦਾ ਜਾ ਰਿਹਾ, ਤੇ ਕਿਵੇਂ ਦੇਖਦੇ ਹੋ ਤੁਸੀਂ ਇਹ ਜਿਹੜੀ ਘਟਨਾ ਵਾਪਰੀ ਹੈਗੀ ਹੈ? ਕੀ ਹਾਲੇ ਤੱਕ ਇਸ ਘਟਨਾ ਵਿੱਚ ਕੋਈ ਜ਼ਖਮੀ ਨਹੀਂ ਹੋਇਆ? ਮਾਮਲੇ ਦੀ ਜਿਹੜੀ ਜਾਂਚ ਹੈਗੀ ਹੈ ਉਹ ਚੱਲ ਰਹੀ ਹੈਗੀ ਹੈ, ਤੇ ਇਹ ਅਜੇ ਸਮੇਂ ਵਾਪਰੀ ਹੈ ਜਦੋਂ ਕਿਸਾਨੀ ਅੰਦੋਲਨ ਪੂਰੇ ਸਿਖਰਾਂ ਦੇ ਉੱਤੇ ਹੈਗਾ, ਕਿਵੇਂ ਦੇਖਦੇ ਹੋ ਉਸ ਘਟਨਾ ਨੂੰ? ਸਰ, ਮੈਂ ਕਹੀ ਤੇ ਜਾਂਦਾ ਵੀ ਕੋਈ ਨਾ ਕੋਈ ਮੁੱਦਾ ਕ੍ਰੀਏਟ ਕੀਤਾ ਜਾ ਰਿਹਾ ਹੋ ਸਕਦਾ ਹੈ, ਕਿ ਅਲਟੀਮੇਟ ਟਾਰਗੇਟ ਕਿਸਾਨ ਅੰਦੋਲਨ ਹੈ। ਜੀ ਜੀ, ਔਰ ਜਿਹੜਾ ਕਿ ਇਸ ਵੇਲੇ ਇੰਡੀਆ ਲੈਵਲ ਤੇ ਪਹੁੰਚ ਚੁੱਕਾ ਔਰ ਪਹੁੰਚ ਵੀ ਰਿਹਾ ਬੜੀ ਗਹਿਰਾਈ ਨਾਲ, ਔਰ 26 ਜਨਵਰੀ ਦੇ ਹਰਕਤ ਤੋਂ ਬਾਅਦ ਜ਼ਿਆਦਾ ਲੋਕ ਕੂਚ ਕਰ ਰਹੇ ਨੇ ਦਿੱਲੀ ਵਾਲੇ ਪਾਸੇ ਨੂੰ ਉਸ ਅੰਦੋਲਨ ਨੂੰ ਸਕਸੈਸਫੁਲ ਕਰਨ ਚ, ਔਰ ਉਹ ਪੀਸਫੁਲ ਪ੍ਰੋਟੈਸਟ ਹੈ ਉਹਨਾਂ ਦਾ। ਦੇਖੋ, ਇੱਕ ਵੈਸੇ ਵੀ ਦੱਸਣ ਲੱਗਾ, ਸੰਵਿਧਾਨਿਕ ਤੌਰ ਤੇ ਹਵਾ, ਰਸਤਾ, ਪਾਣੀ, ਰੋਟੀ, ਬੇਸਿਕ ਨੀਡਸ ਜਿਹੜੀਆਂ ਅਸੈਂਸ਼ੀਅਲ ਬੇਸਿਕ ਨੀਡਸ, ਤੁਸੀਂ ਕਿਸੇ ਕੈਦੀ ਦੀਆਂ ਵੀ ਨਹੀਂ ਰੋਕ ਸਕਦੇ। ਜੇ ਬੰਦਾ ਤੁਸੀਂ ਕੈਦ ਕੀਤਾ ਤੇ ਉਹਨੂੰ ਰੋਟੀ ਖਵਾਉਣਾ ਪੁਲਿਸ ਦਾ ਫਰਜ਼ ਹੈ ਜਾਂ ਜੇਲ ਅਥਾਰਟੀਜ਼ ਦਾ ਫਰਜ਼ ਹੈ, ਤੇ ਜਿਹੜੇ ਬੰਦੇ ਆਪਣਾ ਅੰਦੋਲਨ ਕਰ ਰਹੇ ਜਾਂ ਤੇ ਤੁਸੀਂ ਰੋਟੀ ਪਹੁੰਚਾਓ, ਜੇ ਨਹੀਂ ਪਹੁੰਚਾ ਰਹੇ ਤੇ ਜਿਹੜੇ ਬੰਦੇ ਦੇ ਰਹੇ ਈਵਨ ਉਹਦੀ ਮੈਡੀਕਲ ਫੈਸਿਲਿਟੀ, ਉਹਦੇ ਲਈ ਟੋਇਲਟ ਤੇ ਬਾਥਰੂਮ ਦਾ ਇੰਤਜ਼ਾਮ, ਇਹ ਸਾਰਾ ਕੰਮ ਪ੍ਰਸ਼ਾਸਨ ਦੀ ਡਿਊਟੀ ਹੈ, ਉਸ ਕੈਟਾਗਰੀ ਚ ਆਉਂਦਾ। ਤੁਹਾਨੂੰ ਇਹ ਵੀ ਮੈਂ ਦੱਸ ਦਿੰਦਾ ਕਿ ਮੈਂ ਇੱਕ ਨੋਟਿਸ ਵੀ ਰੈਡੀ ਕੀਤਾ ਪਹਿਲੇ ਅੰਦੋਲਨ ਤੇ ਜਦੋਂ ਬੈਰੀਕੇਡਿੰਗ ਕੀਤੀ, ਸੜਕਾਂ ਪੁੱਟੀਆਂ, ਉਹਦੀ ਕਾਸਟ ਵੀ ਮੇਰੇ ਟੈਕਸ ਤੇ ਪੈਣੀ ਹੈ। ਕਿਹਦੇ ਅਧਿਕਾਰ ਨਾਲ ਉਹ ਸੜਕਾਂ ਪੁੱਟੀਆਂ ਗਈਆਂ, ਰਸਤੇ ਰੋਕੇ ਗਏ, ਬੈਰੀਕੇਡਿੰਗ ਕੀਤੀ ਗਈ, ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕੀਤਾ ਗਿਆ, ਚਾਹੇ ਸੱਤਾ ਚ ਬੈਠੇ ਹੋ ਤੇ ਚਾਹੇ ਸੱਤਾ ਤੋਂ ਬਾਹਰ ਹੋ। ਸੈਕਸ਼ਨ 447 ਚ 50 ਰੁਪਏ ਤੋਂ ਵੱਧ ਜੇ ਤੁਸੀਂ ਕੋਈ ਪ੍ਰੋਪਰਟੀ ਸਰਕਾਰੀ ਦਾ ਨੁਕਸਾਨ ਕਰਦੇ ਹੋ ਜਾਂ ਹੋਣ ਦਿੰਦੇ ਹੋ ਤੇ ਇਹਨਾਂ ਤੇ ਜਿਹੜੇ ਸਰਕਾਰ ਦੇ ਤੰਤਰ ਦੇ ਅੰਦਰ ਲੈ ਕੇ ਬੈਠੇ ਉਹਨਾਂ ਤੇ ਵੀ FIR ਬਣਦੀ ਹੈ ਕਿ ਕਿਉਂ ਨਹੀਂ ਰੋਕਿਆ ਗਿਆ। ਸੋ ਇਹਦਾ ਮਤਲਬ ਇਹ ਨਹੀਂ ਕਿ ਜੇ ਅਸੀਂ ਤੁਹਾਨੂੰ ਕੋਈ ਅਥਾਰਟੀ ਤੇ ਭੇਜ ਦਿੱਤਾ ਕਿ ਤੁਹਾਨੂੰ ਨੌਕਰੀਆਂ ਸਰਕਾਰ ਦੇ ਇੱਕ ਪ੍ਰਾਵਧਾਨ ਦੇ ਜ਼ਰੀਏ ਮਿਲ ਗਈਆਂ, ਪਲੱਸ ਤੁਹਾਨੂੰ ਕਿਸੇ ਪਾਵਰ ਚ ਭੇਜਤਾ ਤੇ ਤੁਸੀਂ ਵਾੜ ਖੇਤ ਨੂੰ ਖਾਣੀ ਸ਼ੁਰੂ ਕਰਦੇ। ਜੇ ਸਾਡੇ ਲਈ ਕਾਨੂੰਨ ਹੈ ਤੇ ਸਾਨੂੰ ਉਹ ਨਹੀਂ ਚਾਹੀਦਾ। ਹਰ ਬੰਦਾ, ਹਰ ਬੱਚਾ ਇੰਨੀ ਗੱਲ ਕਹਿ ਰਿਹਾ, ਸਰ ਤੁਸੀਂ 2000 ਰੁਪਏ ਕਿਲੋ ਕਣਕ ਖਾਇਆ ਕਰੋਗੇ, ਇਹ ਮੇਰੇ ਕੋਲ ਲਿਖਾ ਲਓ, ਗੁੰਡਾਗਰਦੀ ਚੱਲੇਗੀ, ਇਹ ਮਤਲਬ
ਮੈਂ ਹੁਣੇ ਪਿੱਛੇ ਜੇ ਨਾ ਮੈਂ ਸਰਵੇ ਤੇ ਗਿਆ ਸੀ ਆਪਣੇ ਲਾਗੇ ਹੀ ਚੰਡੀਗੜ੍ਹ ਤੋਂ ਬਾਹਰ ਨਿਕਲੀ ਤੇ ਦੋ ਚਾਰ ਪਿੰਡ ਆਉਂਦੇ ਨੇ ਉੱਥੇ ਪਿੰਡ ਦੇ ਮੈਂ ਉਹਨਾਂ ਬੰਦਿਆਂ ਨੂੰ ਮਿਲ ਕੇ ਆਇਆ ਜਿਹੜੇ ਕੰਟੈਕਟ ਫਾਰਮਿੰਗ ਕਰ ਰਹੇ ਆ ਮੈਂ ਕਿਹਾ ਭਾਜੀ ਤੁਸੀਂ ਕੀ ਉਗਾਇਆ ਕਹਿੰਦਾ ਜੀ ਗੋਭੀ ਲਾਈ ਹੈ ਮੈਂ ਕਿਹਾ ਜੀ ਤੁਹਾਡਾ ਰੇਟ ਕੰਟਰੈਕਟ ਕੀ ਹੋਇਆ ਸੀ ਕਹਿੰਦਾ ਜੀ 9 ਰੁਪਏ ਕਿਲੋ ਮੈਂ ਕਿਹਾ ਮੰਡੀ 'ਚ ਕੀ ਭਾਅ ਗਈ ਕਹਿੰਦਾ ਜੀ 15 ਰੁਪਏ ਕਿਲੋ ਤੇ ਮੈਂ ਕਿਹਾ ਫਿਰ ਤੁਹਾਡੀ ਗੋਭੀ ਕਿੰਨੇ ਰੁਪਏ ਕਿਲੋ ਲਈ ਕਹਿੰਦਾ 3 ਰੁਪਏ ਕਿਲੋ 9 ਰੁਪਏ ਕਿਲੋ ਦਾ ਕੰਟੈਕਟ ਕਰਕੇ 3 ਰੁਪਏ ਕਿਲੋ ਮੈਂ ਕਿਹਾ ਜੀ ਉਹ ਕਿਉਂ ਕਹਿੰਦਾ ਜੀ ਉਹ 70 ਟਰਾਲੀਆਂ ਲੱਗੀਆਂ ਸੀ ਗੋਭੀ ਦੀਆਂ ਉੱਥੇ ਮਾਲ ਲੱਦਣ ਲਈ ਇੱਕ ਟਰਾਲੀ ਵਾਲੇ ਨੇ ਘਟੀਆ ਗੋਭੀ ਪਾਈ ਸੀ ਥੋੜੀ ਪਾਉਂਦਿਆਂ ਫਿਸ ਗਈ ਜਾਂ ਰੱਖਣ ਲੱਗਿਆ ਫਿਸ ਗਈ ਚੱਲਦਿਆਂ ਫਿਸ ਗਈ ਕਹਿੰਦਾ ਉਹਦੇ ਨਾਲ ਉਹਨਾਂ ਨੇ ਸਾਰੀਆਂ ਗੱਡੀਆਂ ਦਾ ਰੇਟ ਤੈਅ ਕਰਤਾ ਵੀ ਤੁਹਾਨੂੰ ਤੇ ਇਹ 3 ਰੁਪਏ ਕਿਲੋ ਦੇਣੇ ਆ ਦੇਣੀ ਦੇ ਦਿਓ ਨਹੀਂ ਤਾਂ ਭਾਜੋ ਹੁਣ ਕਿਸਾਨ ਨੂੰ ਘਬਰਾਹਟ ਕੀ ਪੈਂਦੀ ਹੈ ਕਿ ਟਰਾਲੀ ਭਰ ਕੇ ਮੈਂ ਗੋਭੀ ਇੱਥੇ ਲੈ ਆਇਆ ਤੇ ਜੇ ਮੇਰੀ ਗੋਭੀ ਇਹਨਾਂ ਨੇ ਨਾ ਲਈ ਤੇ ਮੰਡੀ 'ਚ ਮੈਂ ਪਹੁੰਚ ਨਹੀਂ ਸਕਣਾ ਜਾਂ ਮੰਡੀ 'ਚ ਪਹੁੰਚੀ ਤੇ ਖਰਾਬ ਹੋ ਜਾਣੀ ਹੈ ਮੈਨੂੰ ਰੇਟ ਨਹੀਂ ਮਿਲਣਾ ਲਾਲਚ ਇਹੋ ਹੀ ਹੈ ਕਿ ਇਹਨਾਂ ਕੋਲੋਂ ਪੈਸੇ ਮਿਲ ਜਾਣੇ ਆ ਹੁਣ ਉਹ ਬਲੈਕਮੇਲਿੰਗ ਛੋਟੇ ਲੈਵਲ ਤੇ ਵੀ ਸ਼ੁਰੂ ਹੋ ਗਈ ਜੀ ਜੀ ਔਰ ਉਹ ਲੋਕ ਉਸ ਗੋਭੀ ਨੂੰ ਕੱਟ ਕੇ ਫਰੋਜ਼ਨ ਕਰਕੇ ਆਊਟ ਆਫ ਕੰਟਰੀ ਭੇਜਦੇ ਨੇ ਭਾਜੀ ਇਹ ਜਿਹੜਾ ਇਹਨਾਂ ਨੇ ਬਣਾਤਾ ਨਾ ਕਾਨੂੰਨ ਇਹਦੀ ਬਜਾਏ ਅੱਜ ਵੀ ਯੂਰਪ ਵਿੱਚ ਕਈ ਐਸੀਆਂ ਫਸਲਾਂ ਨੇ ਜਿਹੜੀਆਂ ਬਹੁਤ ਮਹਿੰਗੀਆਂ ਵਿਕ ਸਕਦੀਆਂ ਤੁਹਾਨੂੰ ਮੈਂ ਇੰਡੀਆ ਦੀ ਐਗਜ਼ਾਮਪਲ ਦਿੰਦਾ ਜੰਮੂ ਕਸ਼ਮੀਰ ਵਾਲੇ ਪਾਸੇ ਢੀਂਗਰੀ ਗੁੱਛੀ ਹੁੰਦੀ ਹੈ ਖੁੰਭ ਦਾ ਇੱਕ ਇੰਪਰੂਵਡ ਵਰਜਨ ਹੈ ਇੰਡੀਆ 'ਚ ਉਹਦੀ ਫਾਰਮਿੰਗ ਹੋ ਸਕਦੀ ਹੈ ਫੋਰਨ 'ਚ ਉਹਦੀ ਡਿਮਾਂਡ ਹੈ ਤੇ 1000 ਰੁਪਏ ਕਿਲੋ ਮੈਂ ਤੁਹਾਨੂੰ ਇੱਕ ਪ੍ਰੋਡਕਟ ਦੀ ਐਗਜ਼ਾਮਪਲ ਦਿੱਤੀ ਹੈ ਇਹੋ ਜਿਹੇ ਕਈ ਪ੍ਰੋਡਕਟ ਨੇ ਜਿਹੜੇ ਆਲਰੇਡੀ ਜਿਹੜੀਆਂ ਸਾਡੀਆਂ ਇੱਥੇ ਯੂਨੀਵਰਸਿਟੀਜ਼ ਨੇ ਜਿਵੇਂ ਕਰਨਾਲ ਵਿੱਚ ਹੈਗੀ ਹੈ NDRI ਉਹ 'ਚ ਡੇਅਰੀ ਪਲੱਸ ਦੂਜਾ ਕ੍ਰਿਸ਼ੀ ਦਾ ਕੰਮ ਹੁੰਦਾ ਅੰਮ੍ਰਿਤਸਰ ਖਾਲਸਾ ਕਾਲਜ ਹੈ ਐਗਰੀਕਲਚਰ ਡਿਪਾਰਟਮੈਂਟ ਲੁਧਿਆਣੇ ਪੰਜਾਬ ਯੂਨੀਵਰਸਿਟੀ ਆ ਹੋਰ ਇੱਦਾਂ ਦੀਆਂ ਕਈ ਯੂਨੀਵਰਸਿਟੀਆਂ 'ਚ ਟ੍ਰਾਇਲ ਹੋ ਚੁੱਕੇ ਨੇ ਪਰ ਆਪਾਂ ਉਹਨਾਂ ਨੂੰ ਵਧਾਵਾ ਨਹੀਂ ਦਿੱਤਾ ਬੀਇੰਗ ਸਿਟਿੰਗ ਇਨ ਦਾ ਮਿਨਿਸਟਰੀ ਜੇ ਉਹਨਾਂ ਚੀਜ਼ਾਂ ਨੂੰ ਵਧਾਵਾ ਦੇ ਦਈਏ ਇਹੋ ਜਿਹੇ ਕੰਮਾਂ ਦੀ ਲੋੜ ਹੀ ਨਹੀਂ ਸੀ ਪੈਣੀ ਮੱਲਾ ਸਾਹਿਬ ਆਪਾਂ ਜੇ ਆਈਏ ਕਿ ਅੰਦੋਲਨ ਅਗਲੀ ਰੂਪਰੇਖਾ ਕੀ ਲਊਗਾ ਉਸ ਉੱਤੇ ਕਿਉਂਕਿ ਦੇਸ਼ ਦੇ ਵਿੱਚ ਅੰਦੋਲਨ ਆਪਣੇ ਇਤਿਹਾਸ ਦੇ ਵਿੱਚ ਪਹਿਲਾਂ ਵੀ ਬੜੇ ਲਿਖੇ ਹੋਏ ਨੇ ਆਜ਼ਾਦੀ ਲੈਣ ਲਈ ਵੀ ਸਾਨੂੰ ਕਈ ਅੰਦੋਲਨ ਸ਼ੁਰੂ ਕਰਨੇ ਪਏ ਜੀ ਤੇ ਜਿੱਤਾਂ ਹਾਰਾਂ ਹੁੰਦੀਆਂ ਰਹੀਆਂ ਨੇ ਪਰ ਅਖੀਰ ਦੇ ਵਿੱਚ ਆਜ਼ਾਦੀ ਸਾਨੂੰ ਜ਼ਰੂਰ ਮਿਲੀ ਸੀਗੀ ਜੀ ਤੇ ਹੁਣ ਜਿਹੜਾ ਇਹ ਵੀ ਅੰਦੋਲਨ ਭਾਰਤੀ ਇਤਿਹਾਸ ਵਿੱਚ ਆਪਣੇ ਆਪ 'ਤੇ ਹੁਣ ਤੱਕ ਦਾ ਇੱਕ ਵੱਡਾ ਅੰਦੋਲਨ ਮੰਨਿਆ ਜਾ ਰਿਹਾ ਇੰਨਾ ਲੰਮਾ ਜਿਹੜਾ ਅੰਦੋਲਨ ਚੱਲਿਆ ਹੋਵੇ ਇਸ ਅੰਦੋਲਨ ਦੇ ਵਿੱਚ ਕਿਸਾਨ ਆਗੂਆਂ ਦੇ ਉੱਤੇ ਦੇਸ਼ ਧਰੋਹ ਦੇ ਪਰਚੇ ਵੀ ਦਰਜ ਹੋਏ ਨੇ ਕਈ ਗ੍ਰਿਫਤਾਰੀਆਂ ਹੋਈਆਂ ਨੇ ਲੇਕਿਨ ਇੱਕ ਵੱਡੀ ਘਟਨਾ ਇਹ ਵਾਪਰ ਗਈ ਕਿ ਨਰਿੰਦਰ ਮੋਦੀ ਦੀ ਸਰਕਾਰ ਸੱਤਾ ਦੇ ਵਿੱਚ ਹੁੰਦਿਆਂ ਸੁੰਦਿਆਂ ਲਾਲ ਕਿਲੇ ਦੇ ਉੱਤੇ ਇੱਕ ਝੰਡਾ ਵੀ ਲਹਿਰਾਇਆ ਗਿਆ ਕਿਸਾਨਾਂ ਨੇ ਲਹਿਰਾਇਆ ਗਿਆ ਨਿਹੰਗ ਸਿੰਘਾਂ ਨੇ ਲਹਿਰਾਇਆ ਗਿਆ ਅਤੇ ਤੁਸੀਂ ਦੇਖੋ ਕਿ ਇੰਨੀ ਵੱਡੀ ਦੇਸ਼ ਦੇ ਵਿੱਚ ਘਟਨਾ ਵਾਪਰ ਜੇ ਲੋਕਾਂ ਦਾ ਜਿਹੜਾ ਗੁੱਸਾ ਫੁੱਟਿਆ ਹੋਵੇ ਅਤੇ ਦਿੱਲੀ ਦੇ ਅਬਰੂਹਾਂ ਦੇ ਉੱਤੇ ਸਵਾਲ ਵੀ ਬਹੁਤ ਸਾਰੇ ਉੱਠਣ ਲੱਗ ਗਏ ਕਿ ਇਹ EVM ਵਾਲੀ ਸਰਕਾਰ ਹੈਗੀ ਹੈ ਇਹ ਜਿਹੜੀ ਸਰਕਾਰ ਹੈਗੀ ਹੈ ਇਹ ਜਿਹੜੀ ਆਪਣੀ ਤਾਨਾਸ਼ਾਹੀ ਸਰਕਾਰ ਹੈਗੀ ਹੈ ਬਿਨਾਂ ਪੁੱਛੇ ਦਿੱਸੇ ਨੋਟਬੰਦੀ ਕਰ ਦਿੰਦੀ ਹੈ ਅਤੇ ਇਹ ਸਰਕਾਰ ਜਿਹੜੀ ਹੈਗੀ ਹੈ ਇਹ ਆਪਣੀ ਚੰਬਦੀਆਂ ਚਲਾ ਰਹੀ ਹੈ ਸਵਾਲ ਜਿਹੜੇ ਕਾਫੀ ਸਾਰੇ ਉੱਠੇ ਨੇ ਨਿਆਂ ਪ੍ਰਣਾਲੀ ਦੇ ਉੱਤੇ ਵੀ ਸਵਾਲ ਉੱਠੇ ਨੇ ਇਸ ਪ੍ਰਸ਼ਾਸਨ ਦੇ ਵਿੱਚ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਜਿਹੜਾ ਇਸ ਅੰਦੋਲਨ ਹੈਗਾ ਹੁਣ ਹਾਲਾਤ ਬਣੇ ਹੋਏ ਨੇ ਦਿੱਲੀ ਦੀਆਂ ਬਰੂਮਾਂ ਦੇ ਉੱਤੇ ਕਿ ਪੁਲਿਸ ਨੇ ਵੀ ਪੂਰਾ ਜ਼ੋਰ ਲਾਇਆ ਹੋਇਆ ਕਿ ਤੁਹਾਨੂੰ ਲੱਗਦਾ ਹੈ ਕਿ ਅੰਦੋਲਨ ਨੂੰ ਦਬਾਇਆ ਜਾ ਸਕਦਾ ਜਿਸ ਤਰੀਕੇ ਨਾਲ ਸਰਕਾਰ ਚੱਲ ਰਹੀ ਹੈ ਅਤੇ ਪੁਲਿਸ ਪ੍ਰਸ਼ਾਸਨ ਚੱਲ ਰਿਹਾ ਸਰ ਕੋਸ਼ਿਸ਼ ਤਾਂ ਪੂਰੀ ਹੈ ਪਰ ਪਹਿਲੇ ਦਿਨ ਤੋਂ ਪੂਰੀ ਹੈ ਕਿ ਇਸ ਅੰਦੋਲਨ ਨੂੰ ਗਲਤ ਕਰਾਰ ਦੇ ਦਿੱਤਾ ਜਾਵੇ ਜਾਂ ਇਹਨੂੰ ਖੁਰਦ ਪੁਰਦ ਕਰ ਦਿੱਤਾ ਜਾਵੇ ਤਾਂ ਪੋਸੀਬਲ ਹੈ ਕੀ ਲੱਗਦਾ ਤੁਹਾਨੂੰ ਕਿ ਕਿਉਂਕਿ ਆਪਾਂ ਇਤਿਹਾਸ 'ਤੇ ਨਜ਼ਰ ਮਾਰੀਏ ਤਾਂ ਪੰਜਾਬੀ ਕਦੇ ਪਿੱਛੇ ਤਾਂ ਹਟੇ ਨਹੀਂ ਹੈਗੇ ਸਰ ਫਿਰ ਇਸ ਦਾ ਸਿੱਟਾ ਕੀ ਹੋਊਗਾ ਸੜਕਾਂ ਲਾਲ ਹੋਣਗੀਆਂ ਮਤਲਬ ਕਿ ਤੁਹਾਨੂੰ ਲੱਗਦਾ ਕਿ ਸਿਵਲ ਵਾਰ ਵਲ ਵਧੇਗਾ ਸਾਡਾ ਦੇਸ਼ ਬਿਲਕੁਲ ਵਧੇਗਾ ਜੀ ਔਰ ਇਹਦੇ ਵਿੱਚ ਇੱਕ ਇਸ ਵੇਲੇ ਇਕੱਲਾ ਕਿਸਾਨ ਨਹੀਂ ਨਾ ਰਹਿ ਗਿਆ ਜੀ ਪੜ੍ਹੀ ਲਿਖੀਆਂ ਜਮਾਤਾਂ ਆ ਗਈਆਂ ਜਿਨ੍ਹਾਂ ਨੇ ਆਪਣੀ ਆਪਣੀ ਡਿਕਲੇਰੇਸ਼ਨ ਦੇ ਦਿੱਤੀ ਹੈ ਪਰਿਵਾਰ ਘਰ ਦੀਆਂ ਲੇਡੀਜ਼ ਬੱਚੇ ਸੜਕਾਂ 'ਤੇ ਖਲੋਣ ਲੱਗ ਪਏ ਨੇ ਤੇ ਇਹ ਕਿਸੇ ਚੰਗੇ ਪਾਸੇ ਦੇ ਅਸਾਰ ਤੇ ਨਹੀਂ ਦਿਖ ਰਹੇ ਸਾਨੂੰ ਚੰਗੇ ਪਾਸੇ ਦੇ ਅਸਾਰ ਤੇ ਸੀ ਕਿ ਆਮ ਜਨਤਾ ਆਪਣੇ ਕੰਮਾਂ ਵੱਲ ਧਿਆਨ ਦੇਵੇ ਬਜਾਏ ਕਿ ਪ੍ਰੋਟੈਸਟ ਵੱਲ ਧਿਆਨ ਦੇਵੇ ਪਰ ਜਦੋਂ ਹੁਣ ਧਿਆਨ ਪ੍ਰੋਟੈਸਟ ਵੱਲ ਚੱਲਣ ਲੱਗ ਪਿਆ ਜੀ ਜੀ ਔਰ ਕੋਈ ਸੜਕਾਂ ਤੇ ਘਰ ਦੇ ਬੱਚਿਆਂ ਨੂੰ ਆਪ ਲੇਡੀਜ਼ ਨੂੰ ਬੰਦੇ ਲੈ ਕੇ ਕੋਈ ਕਿਰਾਏ ਦਾ ਬੰਦਾ ਤੇ ਨਹੀਂ ਲੈ ਕੇ ਆਏਗਾ ਤੇ ਜੇ ਇਹ ਚੀਜ਼ ਸਰਕਾਰ ਨੂੰ ਹਲੇ ਵੀ ਨਹੀਂ ਦਿਖਦੀ ਤੇ ਫਿਰ ਤੇ ਮੇਰੇ ਖਿਆਲ ਬਹੁਤ ਹੀ ਮਾੜੀ ਗੱਲ ਹੈ ਜਿਹੜਾ ਰਾਜਾ ਭਾਜੀ ਇਹ ਯਾਦ ਰੱਖਣਾ ਇਤਿਹਾਸ 'ਚ ਲਿਖਿਆ ਚਨੱਕਿਆ ਦੀਆਂ ਕਿਤਾਬਾਂ 'ਚ ਲਿਖਿਆ ਜਿਹੜਾ ਵੀ ਰਾਜਾ ਆਪਣਾ ਇਸ਼ਤਿਹਾਰ ਲਾਵੇ ਆਪਣੀ ਐਡਵਰਟਾਈਜ਼ਮੈਂਟ ਕਰੇ ਯਾਨੀ ਕਿ ਪੰਜਾਬੀ 'ਚ ਗਈਏ ਤੇ ਆਪਣੇ ਮੂੰਹੋਂ ਮੀਆਂ ਮਿੱਠੂ ਬਣੇ ਕਿ ਮੈਂ ਇਹ ਤਰੱਕੀ ਕੀਤੀ ਹੈ ਉਸ ਤੋਂ ਵੱਡਾ ਵਿਨਾਸ਼ ਕੋਈ ਨਹੀਂ ਜੇਗਾ ਮੇਰੀ ਤਾਰੀਫ ਤੁਸੀਂ ਕਰੋ ਜਾਂ ਕੋਈ ਤੀਸਰਾ ਬੰਦਾ ਕਰੇ ਤੇ ਉਹ ਤੇ ਗੱਲ ਸਮਝ ਲੱਗਦੀ ਹੈ ਕਿ ਇਸ ਬੰਦੇ ਦਾ ਵਰਤਾਵ ਚੰਗਾ ਇਹ ਬੰਦਾ ਮੂੰਹ ਦਾ ਕੌੜਾ ਹੈ ਪਰ ਦਿਲੋਂ ਸਾਵੇ ਕੁਛ ਵੀ ਕਵੇ
या इस बंदे ने यह पुन का काम किया साढ़े समाज चंगा लगता है पर जे मैं अपने मुंह खावगा तो लोग मैं फुकरा ही कहे ना की ख्याल है तुम्हारा राष्ट्रपति सामने आया उन्होंने फिर खेती कानूनों की तारीफ की है भारत के लिए काफी लाहेवंद ने खेती कानून इन्नी वड्डी घटना वापर गई देश दे विच इन्ना कानूना करके ही देश दे विच लगातार जिहड़े किसान हैगे ने ठंडा उत्थे हंडाइयां उन्होंने हड़ चीरवीं ठंडा दे विच हाले भी उत्थे बैठे हुए ने हुण तां कई किसान शहीद हो चुके ने वो भावें सड़क हादसों के गए हो भावें ठंडा करके उन्होंने मौत हुई हो बच्चे छोटे छोटे उत्थे बैठे हुए ने यह सारा कुछ देखण दे बावजूद भी सरकार जिहड़ी खेती कानून वापस लैण दे उत्ते नहीं आ रही सो मसले का हल की हो सकता ओपन डिबेट करन नूं तैयार हाँ सरकार का कोई बंदा जिहड़ा कहिंदा कानून बहुत वधिया ते इधर सानू बिठा दिओ एक एक सवाल का एक एक जवाब कानून मुताबक आंकड़िया दे नाल देन नूं तैयार बैठे हां नहीं वो तो किसान आगुओं ने लगातार दे भी दिते उन्होंने दे भी दिते पर असीं भी कहिंदे पए कुल कई सवालां दे एक घंटे दे नोटिस ते भी आ जाओ असीं तुहाडी हर गल दा जवाब दे देंगे सो राकेश डकैत दे अखां दे विच जिवें हंझू आया उत्थे जी उस तों बाद उल्टा यह होया काम कि गाजीपुर दे विच जिहड़ा यह मन्निया जा रहा सी कि हुण इस अंदोलन नूं चुक्या जा सकदा उत्थों उत्थे लगातार भीड़ ज़्यादा होर वध गई है हुण भीड़ इन्नी ज़्यादा वधी हुई है उत्थे कि उत्थे पैर रखण नूं भी थां नहीं बनी हुई गाजीपुर दे विच किसानां दी लगातार भीड़ वधी जा रही है क्योंकि राकेश डकैत दे पिता होरां भी किसानी संघर्ष नाल जुड़े रहे ते किसानी संघर्ष दे दौरान उन्होंने जेलां भी कटियां इन्हां दे राकेश डकैत होरां विच 44 वार जेलां कटियां ने एक हंझू ने ही इन्नी हनेरी लिया दित्ती है ते जिहड़े पंजाब दे 32 जथेबंदियां दे आगू हैगे ने किसान आगू ने जे कल नूं उन्हां दे उत्ते भी जिवें शिकंजा कसा जा रहा एजेंसियां दे वल्लों गिरफ्तारी वाल जांदी है उन्हां दी वी गल ते तुहानू की लगदा है कि फिर साडे पंजाब दे विचों की आवाज़ उठेगी हरियाणा दे विचों की आवाज़ उठ सकदी है हंझूआं दा हाड़ आ जाएगा भाजी असीं कायर कौम नहीं डरपोक कौम नहीं शहीद होना जानते हैं मरना जानते हैं या मार के आना जानते हैं पिट विखाण वाले बंदे साढ़े पंजाब च नहीं है पंजाब हरियाणा हिमाचल ये मैं पंजाब पूरे की गल कर रहा कि जिहड़ा पुराना पंजाब सी जिहदे च पंजाब अज भी ने यह वारीयर कौम है जिन्होंने बर्फा चालू उगाते ने इन्होंने हर तरह की मुसीबत सही है बट चंगा काम किया सर साढ़े पंजाबी जट की एक पंजाबी या हरियाणवी जट की एक खासियत याद रखो खेत च वड़ के गन्ना पुट्टो तो गिटे वड़ दिंदा पर बाद चो पट्टी भी कराउंदा घरे भी छड़ के आउंदा ते गन्ना चो रौ कढ के उहदियां गुड़ दियां पेसियां बना के 30-40 किलो गुड़ दियां पेसियां भी घर छड़ के आउंदा भी पिंड च वी या अपने गली गवांढ भी वड़दी कि जट नाल यारी लाई है तो जट की यह खासियत है प्यार नाल ते सिर वड़ा दिंदा पर जे कोई अणख विखा दे उहनूं ते फिर उह या ते मार के आऊगा या मर के आऊगा ते पंजाबी कोई भी परिवार पिछे चूड़ियां पा के नहीं बैठा मावां पुत भेजदियां फौज च लड़ाई लड़न नूं ते इह भी एक लड़ाई है हर बंदा उस जगह नूं बड़ियां डीप नजराना देख रहा जिहदी जो ताकत है ते इहदे ते जिन्ना मर्जी एक जगह तो उठा लेंगे तो 100 जगह पर बह जाएंगे फिर की कर लोगे मतलब साहब मसले का हल की इस नाल तां देश दे विच अराजकता फैलण दा डर बन जाएगा फिर मसले का हल की निकलूगा की होना चाहिए तुहाडे हिसाब देखो जी जिहड़े कानून गलत ने उह वापस ही होने चाहिए ने 1% और जिन्नी जल्दी हो जाएंगे उन्ना नुकसान बचेगा नहीं तो बगावत वधेगी देखो अत खुदा दा वैर यह तो बड़ी बजुर्गों तो सुनते आ रहे हैं वड्डियां वड्डियां किताबां च लिखिया है अत वह कोई भी कर दे मैं फिर कहना जिहड़ी संविधान की पहली लाइन नूं सरकार ही नहीं मानती पई जिहड़ा कानून तुसीं मेरे लिए बनाया मेरे भरावां लई बनाया मेरे परिवार लई बनाया मेरे समाज लई बनाया मैनूं चाहीदा ही नहीं क्यों धक्का करते पे कि नहीं तेरे लिए बहुत फायदा तो भरावे नूं फायदा नहीं चाहीदा इहो ते मेरी किसान जथेबंदियां कह रही ने किसान नूं फायदा ना दिओ या फिर मेरी बड़ी वड्डी गल कर लंगा या जिहड़े तुसीं इह फायदे बिहार च दित्ते सी सानूं कोई सक्सैस रेट विखा दो बेचारा बिहार का बंदा पंजाब जाके नौकरी करता है मुड़ के कटाई वेले अपनी खेती की कटाई करन जांदा है जे उहनूं उत्थे इन्ने ही पैसे अज भी उत्थे जिहड़ी इत्थे कणक या 1200 या 1400 या 1600 है अज उत्थे 700 दी है झोना जिहड़ा इत्थे 2200 तक पहुंच जांदा उत्थे 900 तों उत्ते निकल गया उत्थों दा किसान अपनी खेती करन दे बावजूद
किसानी दी इथे नौकरी करन वी आउंदा है ते जे बिहार दा मॉडल या किसे भी होर स्टेट दा मॉडल जिथे इन्होंने मंडीकरण खत्म कीता सी जिथे कॉन्ट्रैक्ट फार्मिंग सो कॉल्ड चालू कीती सी जी जी कोई 100 बंदा पूरे इंडिया चो मैं कहना 100 गोली मारो यार एक ही बंदा जी जी जेड़ा कवे की सरकार दी मंडीकरण तो इलावा मैं कॉर्पोरेट घराने नाल काम करके एक बंदा अज लखपति होया या करजा मुक्त है लखपति नूं गोली मारो करजा मुक्त है जी जी बंदा दसो सर जिहड़ियां साडियां किसान भरावां भरावां दी मौत तो बाद उन्हां दियां सिर्फ लेडीज रह गईयां घर च खेती करन लई ਉਹਨਾਂ ਦੀਆਂ ਸਕੀਮਾਂ ਅੱਜ ਤੱਕ ਉਹਨਾਂ ਦੇ ਘਰ ਤੱਕ ਨਹੀਂ ਪਹੁੰਚੀਆਂ ਅੱਜ ਤੱਕ ਆਪਣੇ ਆਂਕੜੇ ਦੱਸਦੇ ਨੇ ਕਿ 2% ਤੋਂ ਜ਼ਿਆਦਾ ਉਸ ਵਿਧਵਾ ਔਰਤਾਂ ਨੂੰ ਕਿਸਾਨ ਦੇ ਵਾਸਤੇ ਜੋ ਵੀ ਬੈਨੀਫਿਟ ਮਿਲਦਾ ਜੋ ਸਬਸਿਡੀ ਮਿਲਦੀ ਹੈ ਲੇਡੀ ਫਾਰਮਰ ਨੂੰ ਉਹਦੇ ਤੱਕ ਉਹ ਨਹੀਂ ਪਹੁੰਚੀ ਜੀ ਸੋ ਮੱਲਾ ਸਾਹਿਬ ਇੱਕ ਵੱਡੀ ਖਬਰ ਇਹ ਆ ਰਹੀ ਹੈ ਦਿੱਲੀ ਪੁਲਿਸ ਦੇ ਵਿੱਚ ਵੀ ਬਗਾਵਤ ਹੋ ਗਈ ਹੈ ਜੀ 200 ਪੁਲਿਸ ਕਰਮੀਆਂ ਨੇ ਮਹਿਕਮੇ ਤੋਂ ਅਸਤੀਫਾ ਦਿੱਤਾ ਹਾਲਾਂਕਿ ਸੂਤਰਾਂ ਦੇ ਮੁਤਾਬਕ ਖਬਰ ਇਹ ਆ ਰਹੀ ਹੈ ਇਸ ਦੀ ਅਸੀਂ ਪੁਸ਼ਟੀ ਨਹੀਂ ਕਰਦੇ ਪਰ ਸੂਤਰਾਂ ਦੇ ਮੁਤਾਬਕ ਜਿਹੜੀ ਖਬਰ ਆ ਰਹੀ ਹੈ ਦਿੱਲੀ ਪੁਲਿਸ ਦੇ ਵਿੱਚ ਬਗਾਵਤ 200 ਪੁਲਿਸ ਮੁਲਾਜ਼ਮਾਂ ਨੇ ਮਹਿਕਮੇ ਤੋਂ ਅਸਤੀਫਾ ਦਿੱਤਾ ਸੋ ਇਹ ਜਿਹੜੀ ਖਬਰ ਇੱਕ ਵੱਡੀ ਆਪਣੇ ਆਪ ਦੇ ਵਿੱਚ ਹੈਗੀ ਹੈ ਕਿਉਂਕਿ ਪਹਿਲਾਂ ਹੀ ਮੰਨਿਆ ਜਾ ਰਿਹਾ ਸੀਗਾ ਕਿ ਕਿਸਾਨੀ ਅੰਦੋਲਨ ਦੇ ਕਰਕੇ ਬਹੁਤ ਸਾਰੇ ਜਿਹੜੇ ਪੁਲਿਸ ਮੁਲਾਜ਼ਮ ਨੇ ਭਾਵੇਂ ਸਰਹੱਦਾਂ ਦੇ ਉੱਤੇ ਜਵਾਨ ਤੈਨਾਤ ਨੇ ਉਹ ਚਿੰਤਾ 'ਚ ਜ਼ਰੂਰ ਹੈਗੇ ਨੇ ਸਾਡੇ ਬਜ਼ੁਰਗ ਜਿਹੜੇ ਮਾਪੇ ਹੈਗੇ ਨੇ ਮਾਵਾਂ ਹੈਗੀਆਂ ਨੇ ਭੈਣਾਂ ਹੈਗੀਆਂ ਨੇ ਦਿੱਲੀ ਦੇ ਸਰਹੱਦਾਂ ਉੱਤੇ ਬੈਠੀਆਂ ਨੇ ਜੇ ਉਹਨਾਂ ਦੇ ਬਜ਼ੁਰਗ ਦੇ ਉੱਤੇ ਹਮਲਾ ਹੁੰਦਾ ਹੈ ਅਥਰੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ ਜਾਂ ਡੰਡੇ ਮਾਰੇ ਜਾਂਦੇ ਨੇ ਤਾਂ ਉਹ ਕਿਸ ਮਨ ਦੇ ਨਾਲ ਕਿਸ ਤਨ ਦੇ ਨਾਲ ਉੱਥੇ ਦਿੱਲੀ ਦੇ ਸੋਰੀ ਚਾਈਨਾ ਦੇ ਅਤੇ ਪਾਕਿਸਤਾਨ ਦੀ ਸਰਹੱਦਾਂ ਉੱਤੇ ਸੇਵਾ ਕਰਨੇ ਇਸ ਕਰਕੇ ਜਿਹੜੇ ਸਾਬਕਾ 3.5 ਲੱਖ ਫੌਜੀ ਪੰਜਾਬ ਤੋਂ ਹੀ ਆਉਂਦੇ ਨੇ ਐਕਸ ਸਰਵਿਸਮੈਨ ਵੱਡੇ ਅਹੁਦਿਆਂ ਦੇ ਉੱਤੇ ਤੈਨਾਤ ਰਹੇ ਨੇ ਉਹਨਾਂ ਦਾ ਵੀ ਖੁਦ ਕਹਿਣਾ ਕਈ ਵਾਰੀ ਮੈਂ ਦਿੱਲੀ ਦੀ ਬਰੂਹਾਂ ਉੱਤੇ ਵੀ ਸੁਣਿਆ ਉਹਨਾਂ ਦਾ ਕਹਿਣਾ ਕਿ ਅਸੀਂ ਬੇਸ਼ੱਕ ਸਾਬਕਾ ਫੌਜੀ ਹੈਗੇ ਹਾਂ ਅਸੀਂ ਹਥਿਆਰ ਛੱਡੇ ਨੇ ਪਰ ਚਲਾਉਣਾ ਨਹੀਂ ਭੁੱਲੇ ਹੈਗੇ ਬਿਲਕੁਲ ਸੋ ਇੱਕ ਆਪਣੇ ਆਪ ਦੇ ਵਿੱਚ ਵੱਡੀ ਘਟਨਾ ਜਿਹੜੀ ਵਾਪਰ ਰਹੀ ਹੈ ਤੁਹਾਨੂੰ ਕੀ ਲੱਗਦਾ ਕਿ ਸਾਡਾ ਦੇਸ਼ ਫਿਰ ਅਰਾਜਕਤਾ ਦੇ ਵੱਧ ਸਕਦਾ ਹੈ ਜਿਸ ਤਰੀਕੇ ਨਾਲ ਇੱਕ ਸਿਵਲ ਵਾਰ ਸ਼ੁਰੂ ਹੋਈ ਹੈ ਜੀ ਸਿਵਲ ਵਾਰ ਸ਼ੁਰੂ ਹੋਣ ਵੱਲ ਵੱਧ ਰਿਹਾ ਦੇਸ਼ ਸਰ ਸ਼ੁਰੂ ਹੋ ਚੁੱਕੀ ਹੈ ਇਸ ਲਈ ਜ਼ਿੰਮੇਵਾਰ ਕੌਣ ਹੋਏਗਾ ਸਰਕਾਰ ਜਿਹੜੀ ਸਰਕਾਰ ਅੱਜ ਸੱਤਾ 'ਚ ਹੈ ਜੇ ਉਹ ਅੰਨੀ ਗੁੰਗੀ ਬੋਲੀ ਹੋ ਚੁੱਕੀ ਹੈ ਮੈਨੂੰ ਇਹ ਗੱਲ ਦੱਸੋ ਭਾਜੀ ਇਸ ਅਣਸੁਖਾਵੀ ਘਟਨਾ 'ਚ ਜੋ ਵੀ ਦਿੱਲੀ 'ਚ 26 ਤਰੀਕ ਨੂੰ ਹੋਇਆ ਉਹਦੇ 'ਚ ਕਿਹਨੂੰ ਸੱਟਾਂ ਲੱਗੀਆਂ ਇੱਕ ਕਿਸਾਨ ਨੂੰ ਇੱਕ ਕਿਸਾਨ ਦੇ ਮੁੰਡੇ ਨੂੰ ਚਾਹੇ ਉਹ ਵਰਦੀਧਾਰੀ ਸੀ ਜਾਂ ਵਰਦੀ ਤੋਂ ਬਗੈਰ ਸੀ ਤੇ ਕੁਛ ਤਮਾਸ਼ਬੀਨਾਂ ਨੇ ਕੁਛ ਲੋਕਾਂ ਦੇ ਕਹਿਣ ਤੇ ਇਹਨਾਂ ਚੀਜ਼ਾਂ ਨੂੰ ਇਲਜ਼ਾਮ ਦਿੱਤਾ ਤੇ ਗੱਲ ਹੋਈ ਹੈ ਨਾ ਭੀੜ 'ਚ ਫੜ ਲਓ ਹੋ ਗਈ ਕਿਸੇ ਨੇ ਨਹੀਂ ਪੁੱਛਿਆ ਕਿਹਨੂੰ ਫੜਨਾ ਕਿਉਂ ਫੜਨਾ ਜੀ ਜੀ ਤੇ ਜਿਹੜੇ ਕੁਛ ਸ਼ਰਾਰਤੀ ਅੰਸਰ ਸੀ ਉਹਨਾਂ ਨੇ ਆਪਣਾ ਮੁੱਦਾ ਸਹੀ ਕਰ ਲਿਆ ਤੇ ਬਦਨਾਮ ਉਸ ਨੂੰ ਕਰਤਾ ਅੱਜ ਤਾਂ ਹਲੇ ਸਿਰਫ 200 ਪੁਲਿਸ ਕਰਮੀ ਹੈ ਇਹ 2-4 ਦਿਨਾਂ 'ਚ ਦੇਖਣਾ ਹੋਰ ਬੜੇ ਲੋਕਾਂ ਨੇ ਕਿਉਂਕਿ ਉਹਨਾਂ ਦੇ ਹੀ ਮਾਂ ਪਿਓ ਕਿਸਾਨ ਨੇ ਮਤਲਬ ਸਾਹਿਬ ਤੁਹਾਨੂੰ ਕੀ ਲੱਗ ਰਿਹਾ ਕਿ ਜਿਹੜੇ ਫੌਜੀ ਤੈਨਾਤ ਨੇ ਸਾਡੀਆਂ ਸਰਹੱਦਾਂ ਉੱਤੇ ਉਹ ਵੀ ਸਰੈਂਡਰ ਕਰ ਸਕਦੇ ਨੇ ਮਾਰਨਗੇ ਸਰੈਂਡਰ ਕਰ ਸਕਦੇ ਨੇ ਕਿ ਅਸੀਂ ਨਹੀਂ ਲੜਨਾ ਸਾਨੂੰ ਦਿਓ ਰਿਟਾਇਰਮੈਂਟ ਨਹੀਂ ਦੇਣੀ ਰਿਟਾਇਰਮੈਂਟ ਤਾਂ ਵੀ ਅਸੀਂ ਚੱਲੇ ਫਿਰ ਲੱਗਦਾ ਕਿ ਮੋਦੀ ਸਰਕਾਰ ਚੁੱਕੇਗੀ ਸਰ ਨਹੀਂ ਚੁੱਕੇਗੀ ਤੇ ਫਿਰ ਕੁਛ ਹੋਰ ਹੋ ਜਾਏਗਾ ਦੇਸ਼ ਦੇ ਹਾਲਾਤ ਖਰਾਬ ਹੋ ਸਕਦੇ ਨੇ ਤੁਹਾਡਾ ਕਹਿਣਾ ਹਾਲਾਤ ਖਰਾਬ ਸੋ ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਕਿ ਜਿਸ ਤਰੀਕੇ ਨਾਲ ਖਬਰਾਂ ਇਹ ਆ ਰਹੀਆਂ ਨੇ ਉਸ ਤਰੀਕੇ ਨਾਲ ਲੱਗ ਰਿਹਾ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਖਰਾਬ ਹੋ ਸਕਦੇ ਨੇ ਜਦੋਂ ਲਾਸਟ ਬੈਠਕ ਹੋਈ ਸੀਗੀ ਵਿਗਿਆਨ ਭਵਨ ਦੇ ਬਾਹਰ ਉਸ ਵੇਲੇ ਵੀ ਮੈਂ ਲਾਈਵ ਪ੍ਰੋਗਰਾਮ 'ਚ ਗੱਲ ਆਖੀ ਸੀ ਕਿ ਅਗਲੇ 3-4 ਦਿਨ ਜਿਹੜੇ ਹੋਣਗੇ ਉਹ ਬੜੇ ਹੀ ਸੰਭਲ ਕੇ ਚੱਲਣੇ ਹੋਣਗੇ ਬੜੇ ਹੀ ਵੱਡੇ ਦਿਨ ਹੈਗੇ ਨੇ ਹਰੇਕ ਜਿਹੜਾ ਪੱਬ ਹੈਗਾ ਬੜਾ ਸੰਭਲ ਕੇ ਧਰਨਾ ਪਏਗਾ ਉਹ ਭਾਵੇਂ ਕਿਸਾਨ ਜਥੇਬੰਦੀਆਂ ਹੋਣ ਭਾਵੇਂ ਕੇਂਦਰ ਸਰਕਾਰ ਹੋਵੇ ਭਾਵੇਂ ਪੁਲਿਸ ਪ੍ਰਸ਼ਾਸਨ ਹੋਵੇ ਭਾਵੇਂ ਨਿਆਂ ਪ੍ਰਣਾਲੀ ਹੋਵੇ ਪਰ ਉਹੀ ਗੱਲ ਹੋਈ ਜਿਸ ਚੀਜ਼ ਦਾ ਡਰ ਸੀਗਾ ਅਗਲੇ 4 ਦਿਨ ਸੁਖਾਲੇ ਨਹੀਂ ਲੰਘੇ ਹੈਗੇ 25 ਤਰੀਕ ਨੂੰ ਹੀ ਹੰਗਾਮਾ ਸ਼ੁਰੂ ਕਰ ਦਿੱਤਾ ਗਿਆ ਦੀਪ ਸਿੱਧੂ ਅਤੇ ਲੱਖਾ ਸਦਾਣਾ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਉੱਤੇ ਆਉਂਦੇ ਨੇ ਉਸ ਤੋਂ ਬਾਅਦ ਵੱਡੀ ਭੀੜ ਅਗਲੇ ਦਿਨ ਜਿਹੜੀ ਚਾਲੇ ਪਾ ਦਿੰਦੀ ਹੈ ਲਾਲ ਕਿਲੇ ਨੂੰ ਉਸ ਤੋਂ ਬਾਅਦ ਹੁਣ ਤੱਕ ਜਿਹੜੇ ਆਪਾਂ 2 ਦਿਨਾਂ ਦੀ ਗੱਲ ਕਰੀਏ ਤਾਂ ਸਿੰਘੂ ਅਤੇ ਟਿੱਕਰੀ ਅਤੇ ਹੋਰ ਗਾਜ਼ੀਪੁਰ ਬਾਰਡਰਾਂ ਦੇ ਉੱਤੇ ਲਗਾਤਾਰ ਇੱਕ ਪੁਲਿਸ ਦਾ ਦਬਾਅ ਬਣਿਆ ਹੋਇਆ ਅਤੇ ਕਿਸਾਨਾਂ ਦੀ ਗਿਣਤੀ ਘਟੀ ਨਹੀਂ ਹੈਗੀ ਕਿਸਾਨਾਂ ਦੀ ਗਿਣਤੀ ਤਾਂ ਗਾਜ਼ੀਪੁਰ ਉੱਤੇ ਪਹਿਲਾਂ ਨਾਲੋਂ ਵੀ ਵੱਧ ਗਈ ਹੈਗੀ ਹੈ ਪੰਜਾਬ ਤੋਂ ਹੋਰ ਵੀ ਕਿਸਾਨ ਜਾਣੇ ਸ਼ੁਰੂ ਹੋ ਗਏ ਨੇ ਪਰ ਕਿਤੇ ਨਾ ਕਿਤੇ ਇਸ ਅੰਦੋਲਨ ਨੂੰ ਉਹ ਤਾਜ ਜ਼ਰੂਰ ਲੱਗੀ ਹੈ ਜਿਹੜਾ ਪਹਿਲਾਂ ਅੰਦੋਲਨ ਸਿੱਖਰਾਂ ਦੇ ਉੱਤੇ ਚੱਲ ਰਿਹਾ ਸੀਗਾ ਇਸ ਕਰਕੇ ਕਿਸਾਨ ਆਗੂਆਂ ਦੇ ਅੱਗੇ ਇੱਕ ਵੱਡੀ ਚੁਣੌਤੀ ਇਹ ਖੜੀ ਹੋਈ ਹੈ ਕਿ ਦੁਬਾਰਾ ਇਸ ਅੰਦੋਲਨ ਨੂੰ ਉਸੇ ਪੱਧਰ ਉੱਤੇ ਲਿਜਾਉਣ ਲਈ ਕੀ ਰਣਨੀਤੀ ਉਲੀਕੀ ਜਾਵੇ ਵੱਡੇ ਐਲਾਨ ਥੋੜ੍ਹੀ ਦੇਰ ਤੱਕ ਕਿਸਾਨ ਜਥੇਬੰਦੀਆਂ ਹੁਣ ਕਰਨਗੀਆਂ ਪ੍ਰੈਸ ਕਾਨਫਰੰਸ ਸ਼ੁਰੂ ਉੱਥੇ ਹੁਣ ਜਾ ਰਹੀ ਹੈ ਸਿੰਘੂ ਬਾਰਡਰ ਦੇ ਉੱਤੇ ਕੀ ਵੱਡੇ ਐਲਾਨ ਹੁੰਦੇ ਨੇ ਇਹ ਵੀ ਦੇਖਣਾ ਬੜਾ ਦਿਲਚਸਪ ਹੋਏਗਾ ਕਿਉਂਕਿ ਕਿਸਾਨ ਆਗੂਆਂ ਨੇ ਸਪਸ਼ਟ ਕਰਤਾ ਕਿ 3 ਖੇਤੀ ਕਾਨੂੰਨ ਅਸੀਂ ਰੱਦ ਕਰਵਾ ਕੇ ਹੀ ਵਾਪਸ ਜਾਵਾਂਗੇ ਗੋਲੇ ਦਾਗਣੇ ਆ ਗੋਲੇ ਦਾਗ ਲਓ ਗੋਲੀਆਂ ਦਾਗਣੀਆਂ ਗੋਲੀਆਂ ਦਾਗ ਲਓ ਬੰਬ ਸੁੱਟਣੇ ਆ ਡਾਂਗਾ ਮਾਰਨੀਆ ਪੱਥਰ ਸੁੱਟਣੇ ਇਹ ਤੁਸੀਂ ਦੇਖਣਾ ਹੈਗਾ ਕਿ ਤੁਸੀਂ ਕੀ ਕੁਛ ਕਰਨਾ ਸੋ ਵੱਡਾ ਦਿਨ ਅੱਜ ਹੈਗਾ ਦੇਖਣਾ ਥੋੜ੍ਹੀ ਦੇਰ ਤੱਕ ਤੁਹਾਨੂੰ ਹਮਦਰਦ ਟੀਵੀ ਦੇ ਉੱਤੇ ਦਿਖਾਵਾਂਗੇ
कि किस तरीके नाल प्रेस कॉन्फ्रेंस दे विच की वड्डे ऐलान होए ने। मल्लन साहब समा आपां नूं इजाजत नहीं दे रहा, गल्लां बहुत सारियां रह गईयां सी, इस करके जाते जाते एक बार किसान भरावों को दोबारा दस दो कि जो संपर्क करना चाहते हैं जिन्हें मुफ्त में उन्होंने कानूनी एडवाइस दे सकते। दो गल्लां कहना चाहांगा, एक तो जिन्ना पीसफुल हो सके अपने प्रोटेस्ट नूं उन्ना पीसफुल कर दो। नौजवान किसानों नूं की अपील करना चाहोगे, क्योंकि तुसी भी तुहाडी भी जिंदगी दा तजर्बा हैगा, की अपील करना चाहोगे उन्हां नूं? असीं कहिंदे आ वी मैं लगदा आ वी इह छड्ड के चले जाण, जदों पिंडां दे विच आउंदे आ ते उत्थे इहनां दे दौले डंडा चाढ़न। मतलब कि इहनां दी घेराबंदी कीती जाणी चाहीदी है दीप सिद्धू ते लखा सदाणा दी? हाँ, इन्हां ने भी तो उद्दां भी जिहड़े आउंदे आ मोदी होणां दे कोई बंदे भी आउंदे आ पिंडां दे विच पड़दे आ, उहनां नूं कालीआं झंडियां लिखा लो, उहनां नूं वोटां पाउणियां बंद करो। ठीक है, शुक्रिया गलबात करने तुहाडा, धन्नवाद जी। मैं अपनी गल इन्होंने बहुत बहुत माड़ा किया, पुलिस वाले ने कहते मुंडे कुटे जिले जिले में बहुत नुकसान ज्यादा करता इन्होंने, मुंडिया की लत्त भलती कुट कुट के मेरे हाल देख बहुत माड़ा किया इन्होंने। ओके भाजी, सत श्रीकाल जी। मेरी सारे किसान वीर अगे बेनती है कि जिन्ना भी अपना प्रोटेस्ट आप पीसफुल कर देंगे, नॉन वायलेंट कर देंगे, मतलब सड़क पर बह के लाठियां खा लो, ये चीज़ बड़ी जरूरी है वायलेंस। और दूसरी गल, मैं अपने पिछले प्रोग्रामों भी कहा सी, ध्यान रखियो कि तुहाडे कोल कोई अनजान बंदा ना आवे या तुहाडे उस ग्रुप च ना बढ़े, कोई उस चीज़ का मिसयूज ना कर सके। इस तो अलावा मैं फिर दोबारा ऐलान कर रहा, किसी भैन भरा किसी किस्म की कानूनी सहायता चाहिए होवे विद रिस्पैक्ट टू ए किसान अंदोलन, कोई अरैसट हो गया, कोई FIR हो गई है, कोई उसकी बेल करवानी है, वो वास्ते मैं चंडीगढ़ बैठा, मेरे नाल फोन पर राबता कायम करो, मेरे को FIR की कापी लियाओ, ID प्रूफ लियाओ, मैं तुहानू डाकूमेंट सारे तैयार कर दाँगा। और बहुत जल्दी एक दो दिन के अंदर अंदर ही मैं दिल्ली भी संपर्क बना रहा, जिथे मेरे जिमें कापा सेरा कोर्ट है, 30,000 है, अलग अलग कोर्ट्स ने, जिथे भी वह मुद्दा होगा जेडे भी थाने लगता होएगा उतों के वकील साहब नाल भी गल करके तुहानू मेरी मदद तो टोटली फ्री होएगी, 100% फ्री। और जिथों तक दिल्ली की गल है असं भी कोशिश कर रहे हैं कि उत्थे भी तुहानू असी फ्री सर्विस दवाईए, तुहाडियां जमानतां करा दिए, अगों जिहड़े केस लड़ने ने उहदे ते मदद कर दिए, घबराण की लोड़ नहीं, असी तुहाडी मदद लई आ, परमात्मा ने थोड़ी बहुत विद्या दित्ती है ते असी इसे चीज़ का लंगर मैं तुहाडे लई ला रहे हां। तुहानू किसी भैण भरा नूं कोई वरी करन की लोड़ नहीं, कानूनी सहायता तुहानू मिलेगी और पूरे जोर शोर नाल मिलेगी, कच्चे मन नाल नहीं मिलेगी जी, जी। मेरा वादा तुहानू सारिआं नूं। सो बिल्कुल उम्मीद कर सकदे आ तुसीं अपना वादा पूरी तरह निभाओगे। सो सुनील मल्लन जी नाल संपर्क कर सकदे हो, तस्वीर हेठां इहदा नंबर चल रहा है, जे किसी नूं भी कानूनी सलाह चाहीदी होवे, किसानी अंदोलन च लै के गिरफ्तारियां भी होईआं ने, खाली यही नहीं कि सलाह दिल्ली तक भी जाना पिया, तो इन्हां ने कहा कि उत्थे भी जाउणगे ते इन्हां केसां दे विच। सो समां सानूं इजाजत नहीं दे रहा, हुण सानूं तो इजाजत है, तुसीं देखदे रहो हमदर्द TV प्रोग्राम, तुसीं शेयर जरूर कर दिओ, दिओ इजाजत, सत श्री अकाल, जय जवान जय किसान।